नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। जालंधर कमिश्नरेट पुलिस ने जब्बू भगवानपुरिया गैंग के तीन खतरनाक गैंगस्टरों को किया गिरफ्तार। तीन पिस्तौल और छह जिंदा कारतूस किए बरामद। अमृतसर देहात पुलिस की ओर से नशे के एक बड़े नेटवर्क का पर्दाफाश करते हुए तीन कथित नौजवानों को किया गया काबू। एक किलो हेरोइन, एक कंप्यूटर कंडा और एक कार की बरामद। बरनाला के गांव रामगढ़ में एक युवक ने आरती से परेशान होकर की आत्महत्या। आरोपी आरती 22 लाख रुपयों की कर रहा था मांग। और अब हलचल विस्तार से। गैंगस्टरों के खिलाफ चलाई गई मुहिम के तहत पुलिस कमिश्नर स्वपन शर्मा की अगुवाई में जालंधर कमिश्नरेट पुलिस ने जग्गू भगवानपुरिया गैंग के तीन खतरनाक गैंगस्टरों को गिरफ्तार कर उनके पास से तीन पिस्तौल और छह जिंदा कारतूस बरामद किए हैं। इस संबंधी जानकारी देते हुए पुलिस कमिश्नर ने बताया कि पुलिस को एक सूचना मिली थी कि जग्गू भगवानपुरिया गैंग के गैंगस्टर शहर में किसी वारदात की योजना बना रहे हैं। वहीं उन्होंने बताया कि सूचना पर कार्रवाई करते हुए पुलिस ने जाल बिछाकर गुरुद्वारा अर्बन एस्टेट फेज वन के नजदीक से ललित उर्फ लकी निवासी गड़ा को एक देसी पिस्तौल सहित गिरफ्तार कर लिया। उन्होंने कहा कि पुलिस ने उसके खिलाफ थाना डिवीजन नंबर 7 में असला एक्ट के तहत FIR दर्ज की। वहीं उन्होंने बताया कि जांच के दौरान ललित ने ये खुलासा किया कि उसके दोस्तों ने निखिल उर्फ भोलू और पारसदीप के साथ मिलकर अमृतसर में राजदीप सेठी उर्फ वीनू का कत्ल किया था। उन्होंने बताया कि बेशक अमृतसर पुलिस ने साहिल प्रीत उर्फ सोही, अभिगिल व संजू रंधावा को इस मामले में गिरफ्तार कर लिया, लेकिन निखिल और पारसदीप इस मामले में फरार थे, जिन्हें पुलिस ने मध्य प्रदेश के मुरैना जिला में से गिरफ्तार किया। तो वहीं पुलिस कमिश्नर ने कहा कि आरोपियों के पास से दो गैर कानूनी देसी हथियार भी बरामद किए गए हैं और ये दोनों जग्गू भगवानपुरिया गैंग में सरगर्मी से काम करते थे। वहीं उन्होंने बताया कि निखिल के खिलाफ गंभीर धाराओं के तहत 9 केस पेंडिंग है, जबकि पारसदीप के खिलाफ 7 केस पेंडिंग है, जहां ललित का कोई आपराधिक रिकॉर्ड नहीं है। वहीं उन्होंने कहा कि आरोपियों ने विरोधी गिरोह के सदस्यों को खत्म करने के लिए हथियार खरीदे थे। उन्होंने कहा कि मामले की और जाँच की जा रही है और जाँच के बाद ही विवरण साझा किए जाएंगे। जालंधर से हलचल के लिए कैमरामैन रजनीश शर्मा की रिपोर्ट। तीन व्यक्ति गिरफ्तार हुए हैं, अर्ली 20s हैं तीनों मुंडे। एक तो निखिल है, दूजा पारस। ये दोनों अमृतसर के रहने वाले हैं। इन दोनों ते दोनों मिला के 20 के करीब मुकदमे दर्ज हैं, तो मर्डर अटैम्प्ट टू मर्डर से डकैती। तीजा बंदा जो है जालंधर का रहने वाला है, उसका नाम ललित उर्फ लक्की है। ये तो कोई परचा दर्ज नहीं। एक तीजे महीने मर्डर होया सीगा पुलिस स्टेशन के बाहर अमृतसर। उसके राजदीप नाँ का एक व्यक्ति सीगा, उन्होंने गोलियां मारी सी। उसके जो क्राइम अक्यूज सके वो पारस से निकल सी, एक भज गए थे। उधर एक बंदा शायद गिरफ्तार होया, भज के थोड़े दिन ये जलंधर भी रहे, फिर ये MP चले गए। पहला ये जेल च रह के आए हैं, तो इन्हों का कोई केसवार सीगा, केसवार नहीं कोई जेल च कोई बंदा मिलया सीगा MP का, उसके कोल चले गए। इन्होंने तीन वेपन उतों MP तो प्रोक्योर किए, तो राइवल ग्रुप के एक बंद की इन्होंने रैकी की हुई सी। ये वेपन उन्होंने एलीमिनेट कर लेके आए थे। तीन वेपन भी रिकवर हुए हैं, तो जग्गू के नाल एसोसिएट है। लोकल उन्होंने जो अपोज करते हैं
ਕਿਹੜੀ ਗੈਂਗ? ਉਹ ਅਪੋਜ ਲੋਕਲ ਗੈਂਗ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ। ਜੀ ਜੇਲ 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 'ਚ ਰਹਿ ਗਏ ਸਾਲਾਂ। ਹਾਂ ਹਾਂ, ਲਲਿਤ ਤਾਂ ਕੋਈ ਕੋਈ ਪਰਚਾ ਨਹੀਂ, ਇਹਨਾਂ ਦਾ ਕੋਈ ਇੱਕ ਕਾਮਨ ਲਿੰਕ ਹੈ, ਕਾਮਨ ਲਿੰਕ। अमृतसर देहात पुलिस की ओर से नशे के एक बड़े नेटवर्क का पर्दाफाश करते हुए नशे की भारी खेप सहित तीन कथित नौजवानों को गिरफ्तार किया गया है। तो वहीं इस संबंधी पत्रकारों को जानकारी देते हुए डीएसपी जंडियाला गुरु रविंदर पाल सिंह ने बताया कि सीनियर पुलिस कप्तान अमृतसर देहात सतेंद्र सिंह के दिशा निर्देशों पर नशों के खिलाफ चलाई गई मुहिम के तहत जंडियाला पुलिस को एक बड़ी कामयाबी मिली है, जिसके तहत एसएचओ जंडियाला परमिंदर सिंह सिद्धू की ओर से आरोपी जगजीत सिंह वासी रायकोट कलां, आकाश वासी मोहल्ला अंजुमन पार्क, संदीप सिंह वासी तलवंडी कलां, डेरा बाबा नानक के पास से कुल 1 किलो हेरोइन, 1 कंप्यूटर कंडा और 1 कार भी बरामद की गई है। वहीं उन्होंने बताया कि कथित आरोपियों पर पहले भी कई मामले दर्ज हैं और ये नशे की खेप कहां से लेकर आए और आगे कहां सप्लाई करनी थी, ये जांच का विषय है। वहीं डीएसपी रविंद्र पाल सिंह ने बताया कि उक्त कथित आरोपी इलाके में नशे की सप्लाई करने के लिए आए थे, जिन्हें पुलिस ने गिरफ्तार कर लिया है और अब इनसे बारीकी से पूछताछ की जा रही है, जिससे और भी अहम खुलासे होने की संभावना है। जंडियाला गुरु से हलचल के लिए अश्विनी शर्मा की रिपोर्ट। ਇਹਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਦੱਸਿਆ ਵੀ ਮਾਨਯੋਗ DGP ਸਾਹਿਬ ਦੀਆਂ ਹਦਾਇਤਾਂ 'ਤੇ ਸਰ ਸਤਿੰਦਰਪਾਲ ਸਿੰਘ IPS ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਵਿੱਚ ਅਸੀਂ ਇੱਥੇ ਜੰਡਿਆਲਾ ਸ਼ੇਖੂਪੁਰ ਮੁਹੱਲੇ ਦੇ ਵਿੱਚੋਂ 1 ਕਿਲੋ ਹੀਰਨ ਬਰਾਮਦ ਕੀਤੀ ਆ, ਜਿਹਦੇ ਵਿੱਚ 3 ਬੰਦੇ ਅਸੀਂ ਰਾਊਂਡਅਪ ਕੀਤੇ ਆ। ਇੱਕ ਜਗਜੀਤ ਸਿੰਘ ਹੈਗਾ ਜੱਗਾ, ਸਾਨੂੰ ਦਿਲਬਾਗ ਸਿੰਘ ਤਰਸਿੱਕੇ ਏਰੀਏ ਦਾ, ਇੱਕ ਆਕਾਸ਼ ਹੈਗਾ ਅਤੇ ਇੱਕ ਸੰਦੀਪ ਸਿੰਘ ਤਲਵੰਡੀ ਦਿਨਾਰ ਦਾ। ਇਹਨਾਂ ਤਿੰਨਾਂ ਦੇ ਕੋਲੋਂ ਅਸੀਂ ਟੋਟਲ 1 ਕਿਲੋ ਹੀਰੋਇਨ ਬਰਾਮਦ ਕੀਤੀ ਆ, ਜਿਹੜੇ ਇੱਥੇ ਸਪਲਾਈ ਕਰਨ ਆਏ ਸੀ, ਅਤੇ ਨਾਲ 1 ਬਰਨਾ ਗੱਡੀ ਬਰਾਮਦ ਕੀਤੀ। ਹਾਂਜੀ, ਨਹੀਂ ਹਥਿਆਰ ਕੋਈ ਨਹੀਂ ਗਾ, ਅਤੇ ਇਹ ਸਾਡੀ ਸਾਰੀ ਟੀਮ ਜਿਹੜੀ ਜੰਡਿਆਲੇ ਦੀ SHO ਸਾਹਿਬ ਅਤੇ ਸਰ ਸੁਖਦੇਵ ਸਿੰਘ ਸਬ ਇੰਸਪੈਕਟਰ ਦੀ ਮਿਹਨਤ ਸਦਕਾ ਇਹ ਅਸੀਂ ਸਾਰੀ ਕਾਮਯਾਬੀ ਕੀਤੀ। ਕੋਈ ਡਰੱਗ ਮਨੀ? ਡਰੱਗ ਮਨੀ 5,000 ਰੁਪਈਆ ਇਹਨਾਂ ਦੇ ਕੋਲੋਂ ਮਿਲੀ ਆ। ਅਜੇ ਉਹ ਬੰਦਾ ਜਿਹੜਾ ਅਗਲਾ ਸੀ ਉਹਨੂੰ ਇਹਨਾਂ ਨੇ ਦੇਣੀ ਸੀ, ਪਰ ਉਹ ਉਤੋਂ ਪਹਿਲਾਂ ਹੀ ਇਹ ਸਾਡੇ ਹੱਥ ਚੜ ਗਏ। ਇਸ ਤੋਂ ਪਹਿਲਾਂ ਦਾ ਮਾਮਲਾ ਦਰਜ ਹੈਗਾ? ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਪਰਚੇ ਹੈਗੇ ਆ, ਪਹਿਲੇ ਪਰਚੇ ਦਰਜ ਹੈਗੇ ਆ। ਇਹ ਸਾਰੇ ਦੋ ਮੁਕੱਦਮੇ ਪਹਿਲਾਂ ਦਰਜ ਸੀ। ਕਿੱਥੋਂ ਮਾਲ ਲੈ ਗਏ ਆਂਦੇ ਪਤਾ ਲੱਗਾ? ਇਹ ਸਾਡੀ ਜੇ ਇਨਵੈਸਟੀਗੇਸ਼ਨ ਦਾ ਹੀ ਵਿਸ਼ਾ ਹੈਗਾ, ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਤਫਤੀਸ਼ ਚੱਲਦੀ ਆ, ਅਗਲਾ ਪਿਛਲਾ ਅਸੀਂ ਸਾਰਾ ਹੀ ਉਹ ਕਲੀਅਰ ਕਰਾਂ। ਸਰ ਜੀ, ਵਰਨਾ ਗੱਡੀ ਦਾ ਨੰਬਰ ਕੀ ਹੈ? ਵਰਨਾ ਗੱਡੀ ਦਾ ਨੰਬਰ ਹੈਗਾ ਜੀ DL4CAQ9631। ਦੇਖੋ ਇਹ ਤਾਂ ਜਿਹੜੇ ਲੋਕ ਹੈਗੇ ਆ ਈਜ਼ੀ ਮਨੀ ਕਰਕੇ ਜਾਂ ਜਿੰਨੇ ਵੀ ਇਹ ਬੰਦੇ ਹੈਗੇ ਇਸ ਧੰਦੇ 'ਚ ਪਏ ਆ, ਲੇਕਿਨ ਅਸੀਂ ਵੀ ਪੂਰੇ ਮੁਸਤੈਦ ਹੈਗੇ ਆ, ਸਾਡੀ ਫੋਰਸ ਜਿਹੜੀ ਆ ਜੰਡਿਆਲੇ ਦਾ, ਅਸੀਂ ਸਾਰਾ ਇਹ ਤਹੀਆ ਕੀਤਾ ਵੀ ਇੱਥੋਂ ਅਸੀਂ ਨਸ਼ਾ ਖਤਮ ਕਰਾਂਗੇ, ਅਤੇ ਸਾਡੀ ਤਾਂ ਲੋਕਾਂ ਨੂੰ ਵੀ ਇਹੀ ਅਪੀਲ ਹੈਗੀ ਆ ਵੀ ਤੁਸੀਂ ਵੱਧ ਚੜ੍ਹ ਕੇ ਸਾਨੂੰ ਇਨਫੋਰਮੇਸ਼ਨ ਦਿਓ। ਇਹ ਦੇਖੋ ਸਾਡੀ ਆਪਣੀ ਇਨਫੋਰਮੇਸ਼ਨ ਦੇ ਉੱਤੇ ਹੀ, SHO ਸਾਹਿਬ ਅਤੇ ਇਹਨਾਂ ਦੀ ਟੀਮ ਦੀ ਇਨਫੋਰਮੇਸ਼ਨ ਦੇ ਉੱਤੇ ਹੀ ਇਹ ਸਾਰਾ ਕੰਮ ਹੋਇਆ, ਅਤੇ ਬਜਾਏ ਕਿ ਸਾਨੂੰ ਲੋਕਾਂ ਨੂੰ ਸਾਥ ਦੇਣਾ ਚਾਹੀਦਾ, ਫਿਰ ਹੀ ਆ ਲੋਕ ਸਾਥ ਦੇਣਗੇ ਤਾਂ ਫਿਰ ਇਹ ਨਸ਼ੇ ਦੇ ਬਿਲਕੁਲ ਅਸੀਂ ਖਾਤਮਾ ਕਰ ਸਕਦੇ। ਦੇਖੋ ਹੁਣ ਸਾਡੀ ਸਾਰਿਆਂ ਦੀ ਨਵੀਂ ਪੋਸਟਿੰਗ ਆ, ਅਗਰ ਹੱਬ ਆ ਤਾਂ ਤੁਸੀਂ ਇਹ ਦੇਖੋ ਵੀ ਸਾਡਾ ਰੋਜ਼ 1 ਅੱਧਾ ਪਰਚਾ ਹੁੰਦਾ, ਹੁਣ ਇਹ ਤੋਂ ਇਲਾਵਾ ਅਸੀਂ ਸ਼ਰਾਬ ਦੇ ਵੀ 3 ਪਰਚੇ ਕੱਲ੍ਹ ਦਰਜ ਕੀਤੇ ਆ, ਉਹਦੇ 'ਚ ਵੀ ਸਾਡੀ ਰਿਕਵਰੀ ਹੋਈ ਆ। ਅਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਜਿੰਨੇ ਵੀ ਸ਼ੇਖੂਪੁਰ ਮੁਹੱਲੇ ਵਾਲਿਆਂ ਨੂੰ ਵੀ, ਕੋਈ ਬੰਦਾ ਵੀ ਕੋਈ ਇਨਫੋਰਮੇਸ਼ਨ ਦੇਣ ਨੂੰ ਤਿਆਰ ਨਹੀਂ ਹੁੰਦਾ, ਕੋਈ ਅੱਗੇ ਨਹੀਂ ਆਉਂਦਾ,
ਲੇਕਿਨ ਚਲੋ ਜੋ ਹੈਗਾ ਹਾਲਾਤ ਦੇ ਹਿਸਾਬ ਦੇ ਨਾਲ ਪੁਲਿਸ 24 ਘੰਟੇ ਤਿਆਰ ਆ, ਅਸੀਂ ਹਰ ਟਾਈਮ ਉੱਥੇ ਸਾਡੀ ਨਿਗਾਹ ਆ ਅਤੇ ਉਹਦਾ ਹੀ ਸਾਡਾ ਨਤੀਜਾ ਦੇਖੋ 1 ਕਿਲੋ ਜਿਹੜੀ ਬਰਾਮਦਗੀ ਹੋਈ। ਬਰਨਾਲਾ ਕੇ ਗਾਓ ਰਾਮਗੜ੍ਹ ਮੇ ਇੱਕ ਯੁਵਕ ਨੇ ਆੜ੍ਹਤੀ ਸੇ ਪਰੇਸ਼ਾਨ ਹੋਕਰ ਖੁਦਕੁਸ਼ੀ ਕਰ ਲਈ। ਉਸਨੇ ਘਰ ਮੇ ਹੀ ਪੰਖੇ ਸੇ ਫੰਦਾ ਲਗਾ ਕਰ ਆਤਮਹੱਤਿਆ ਕਰ ਲਈ। ਗੌਰਤਲਬ ਰਹੇ ਕਿ ਆੜ੍ਹਤੀ ਪਿਛਲੇ ਕਈ ਮਹੀਨੋਂ ਸੇ ਬਲੈਂਕ ਚੈੱਕ ਦੇਕਰ ਧਮਕੀ ਦੇਕਰ ਯੁਵਕ ਕੋ ਪਰੇਸ਼ਾਨ ਕਰ ਰਹਾ ਥਾ ਔਰ ਉਸਸੇ 22 ਲੱਖ ਰੁਪਯੋਂ ਕੀ ਮੰਗ ਕੀ ਜਾ ਰਹੀ ਥੀ। ਤੋ ਵਹੀਂ ਮ੍ਰਿਤਕ ਨੇ ਮਰਨੇ ਸੇ ਪਹਿਲੇ ਸੁਸਾਈਡ ਨੋਟ ਮੇ ਆੜ੍ਹਤੀ ਔਰ ਪੂਰਵ ਸਰਪੰਚ ਕਾ ਨਾਮ ਲਿਖਾ। ਪੀੜਿਤ ਕੇ ਪਰਿਜਨੋਂ ਨੇ ਆੜ੍ਹਤੀ ਕੇ ਖਿਲਾਫ਼ ਕਾਰਵਾਈ ਕੀ ਮੰਗ ਕੀ ਹੈ ਔਰ ਗ੍ਰਿਫਤਾਰੀ ਹੋਣੇ ਤੱਕ ਪੋਸਟਮਾਰਟਮ ਨਾ ਕਰਾਨੇ ਕਾ ਫੈਸਲਾ ਕੀਆ ਹੈ। ਵਹੀਂ ਆਰੋਪੀ ਕੀ ਗ੍ਰਿਫਤਾਰੀ ਕੀ ਮੰਗ ਕੋ ਲੇਕਰ ਟੱਲੇਵਾਲ ਥਾਣਾ ਕੇ ਸਾਹਮਣੇ ਧਰਨਾ ਦਿਆ ਗਿਆ। ਮ੍ਰਿਤਕ ਕੀ ਮਾਂ, ਪਤਨੀ ਔਰ ਬਹਿਨੇ ਰੋ ਰੋ ਕਰ ਬੇਹਾਲ ਹੈ। ਮ੍ਰਿਤਕ ਸਤਨਾਮ ਸਿੰਘ ਕੀ ਸ਼ਾਦੀ 2 ਵਰਸ਼ ਪਹਿਲੇ ਹੋਈ ਥੀ, ਜੋ ਆਪਣੇ ਪਿੱਛੇ 9 ਮਾਹ ਕਾ ਮਾਸੂਮ ਬੇਟਾ, ਪਤਨੀ, ਮਾਂ, 2 ਬਹਿਨੇ ਔਰ ਇੱਕ ਛੋਟਾ ਭਾਈ ਛੋੜ ਗਿਆ ਹੈ। ਤੋ ਵਹੀਂ ਇਸ ਮਾਮਲੇ ਸੰਬੰਧੀ DSP ਕੰਵਰਪਾਲ ਸਿੰਘ ਨੇ ਜਾਣਕਾਰੀ ਦਿੱਤੇ ਹੋਏ ਬਤਾਇਆ ਕਿ ਇੱਕ ਯੁਵਕ ਦੁਆਰਾ ਆਤਮਹੱਤਿਆ ਕਰਨੇ ਕਾ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਅਲੱਗ ਅਲੱਗ ਧਾਰਾਓਂ ਕੇ ਤਹਿਤ ਮਾਮਲਾ ਦਰਜ ਕਰ ਲਿਆ ਹੈ ਔਰ ਪੁਲਿਸ ਕੀ ਅਲੱਗ ਅਲੱਗ ਟੀਮੋਂ ਕੇ ਮਾਧਿਅਮ ਸੇ ਆਰੋਪੀਓਂ ਕੀ ਗ੍ਰਿਫਤਾਰੀ ਕੇ ਲੀਏ ਛਾਪੇਮਾਰੀ ਕੀ ਜਾ ਰਹੀ ਹੈ। ਵਹੀਂ ਉਹਨਾਂ ਨੇ ਬਤਾਇਆ ਕਿ ਜਲਦ ਹੀ ਦੋਸ਼ੀਓਂ ਕੋ ਗ੍ਰਿਫਤਾਰ ਕਰ ਲਿਆ ਜਾਏਗਾ। ਬਰਨਾਲਾ ਸੇ ਹਲਚਲ ਕੇ ਲੀਏ ਵਿਨੋਦ ਸ਼ਰਮਾ ਕੀ ਰਿਪੋਰਟ। ਆੜ੍ਹਤੀ ਸਾਨੂੰ ਤੰਗ ਕਰਦਾ ਸੀਗਾ, 22 ਲੱਖ ਰੁਪਈਆ ਮੰਗਦਾ ਸੀ ਸਾਥੋਂ। 22 ਲੱਖ ਸਾਡੇ ਕੋਲ ਹੈ ਹੀ ਨਹੀਂ ਸੀ ਦੇਣ ਨੂੰ। ਅਸੀਂ ਥੋੜ੍ਹੇ ਜਿਹੇ ਪੈਸੇ ਦੇਣ ਗਏ ਸੀਗੇ, ਉਹ ਕਹਿੰਦਾ ਪੂਰਾ 22 ਲੱਖ ਹੀ ਲਊਂਗਾ, ਮੈਂ ਇੰਨੇ ਪੈਸੇ ਨਹੀਂ ਲੈਣੇ। ਉਹਦਾ ਕਰਕੇ ਸਾਨੂੰ ਇਹ ਮੁੰਡੇ ਦੀ ਮੌਤ ਹੋ ਗਈ। ਬਸ ਉਹਨੇ ਦੱਸਿਆ ਨਹੀਂ, ਕਿਸੇ ਨੂੰ ਵਾਸਤਾ ਨਹੀਂ। ਉਹ ਰਹਿੰਦਾ ਸੀਗਾ ਅਤੇ ਉਹ ਪੱਖੇ ਨਾਲ ਲੌਂਕ ਗਿਆ ਅਤੇ ਉਹ ਮਰ ਗਿਆ। ਇਹ ਜਿਹੜਾ ਇੱਕ ਸਤਨਾਮ ਸਿੰਘ ਹੈ, ਇਹ ਪਹਿਲਾਂ ਇੱਕ ਕੰਮ ਕਰਦਾ ਰਿਹਾ ਕਿਸੇ ਆੜ੍ਹਤੀ ਦੇ ਨਾਲ ਕੁਛ ਸਾਲ ਪਹਿਲਾਂ ਦਾ। ਉਹਦੇ ਨਾਲ ਇਹ ਉੱਥੇ ਕੰਮ ਕਰਦਾ ਸੀ ਤਾਂ ਇਹਦਾ ਪੈਸਿਆਂ ਦਾ ਕੋਈ ਝਗੜਾ ਸੀ। ਉਹ ਕਹਿੰਦਾ ਮੇਰੇ ਕੋਲ ਇਹਦੇ ਵੱਲ ਵੱਧ ਨਿਕਲਦੇ ਆ ਅਤੇ ਇਹ ਕਹਿੰਦਾ ਸੀ ਮੇਰੇ ਇੰਨੇ ਬਣਦੇ ਆ। ਇਹਨਾਂ ਦਾ ਕੋਈ ਆਪਸੀ ਸੀਗਾ, ਪਹਿਲਾਂ ਇਕੱਠੇ ਹੀ ਕੰਮ ਕਰਦੇ ਰਹੇ ਆ ਅਤੇ ਹੁਣ ਇਹਨੇ ਜਿਹੜਾ ਇਹ ਸੁਸਾਈਡ ਕੀਤੀ ਹੈ। ਇਹਦੇ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਜਿਹੜਾ 19 ਹੈ ਅੰਡਰ ਸੈਕਸ਼ਨ 306 506 ਜਿਹੜਾ ਪੁਲਿਸ ਨੇ ਆਪਾਂ ਇੱਥੇ ਦਰਜ ਕਰ ਲਿਆ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਉਹਨੇ ਆੜ੍ਹਤੀ ਦੇ ਅਗੇਂਸਟ ਲਿਖਾਇਆ ਵੀ ਇਹ ਮੈਨੂੰ ਡਰਾਉਂਦਾ ਸੀਗਾ ਅਤੇ ਉਹਦੇ ਅਸੀਂ ਉਹਨੂੰ ਛੇਤੀ ਹੀ ਅਰੈਸਟ ਕਰ ਲੈਣਾ। ਬਸ ਆਹੀ ਕਹਿਣਾ ਚਾਹੁੰਦੇ ਜੀ, ਸਾਡੇ ਜਗਰਾਜ ਸਿੰਘ ਆ ਜਿਹੜਾ ਟੱਲੇ ਵਾਲਾ, ਉਹਦੇ ਪੈਰੋਂ ਮੇਰੇ ਘਰ ਵਾਲੀ ਦੀ ਮੌਤ ਹੋ ਗਈ। ਉਹਦਾ ਜ਼ਿੰਮੇਵਾਰ ਉਹੀ ਆ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਉਹਦੇ ਘਰ ਨਹੀਂ ਹੋਈ ਆ, ਪੈਸਿਆਂ ਦਾ ਚੱਕਰ ਸੀਗਾ, ਉਹ ਪੈਸੇ ਮੰਗਦਾ ਸੀ, ਅਸੀਂ ਪੈਸੇ ਦੇਣ ਜੋਗੇ ਹੈ ਨਹੀਂ ਸੀ। ਅਸੀਂ ਗੱਡੀ ਸੀ, ਅਸੀਂ ਉਹਨੂੰ ਕਿਹਾ ਸੀ ਲੈ ਲਾ, ਉਹ ਕਹਿੰਦਾ ਨਹੀਂ ਇੰਨੇ ਪੈਸੇ 'ਚ ਮੈਂ ਨਹੀਂ ਨਿਬੇੜਨਾ, ਮੈਨੂੰ 22 ਲੱਖ ਹੀ ਚਾਹੀਦਾ। ਬਰਨਾਲਾ ਮੇ ਵਿਭਿੰਨ ਲੂਟ ਕੀ ਘਟਨਾਓਂ ਕੋ ਅੰਜਾਮ ਦੇਣੇ ਵਾਲੇ 6 ਸਦੱਸਿਆ ਗਿਰੋਹ ਕੋ ਬਰਨਾਲਾ ਪੁਲਿਸ ਦੁਆਰਾ ਕਾਬੂ ਕੀਆ ਗਿਆ। ਤੋ ਵਹੀਂ ਪੁਲਿਸ ਦੁਆਰਾ ਗ੍ਰਿਫਤਾਰ ਕੀਏ ਗਏ ਲੁਟੇਰਾ ਗਿਰੋਹ ਸੇ ਚੋਰੀ ਕੀਏ ਗਏ 4 ਮੋਟਰਸਾਈਕਲ, 1 ਮੋਬਾਈਲ ਫੋਨ ਏਵਮ ਅਨਯ ਹਥਿਆਰ ਵੀ ਬਰਾਮਦ ਕੀਏ ਗਏ ਹੈ। ਇਸ ਸੰਬੰਧੀ ਜਾਣਕਾਰੀ ਦਿੱਤੀ ਹੋਈ ਬਰਨਾਲਾ ਕੇ DSP ਸਤਵੀਰ ਸਿੰਘ ਨੇ ਬਤਾਇਆ ਕਿ ਪੁਲਿਸ ਦੁਆਰਾ ਸੰਦਿਗਧ ਲੋਕੋ ਕੀ ਚੈਕਿੰਗ ਕੀ ਜਾ ਰਹੀ ਥੀ ਕਿ ਤਭੀ ਬਰਨਾਲਾ ਕੇ ਥਾਣਾ ਸਦਰ ਕੀ ਪੁਲਿਸ ਕੋ ਸੂਚਨਾ ਮਿਲੀ ਕਿ 6 ਲੋਕੋ ਕਾ ਇੱਕ ਗਿਰੋਹ ਸ਼ਹਿਰ ਮੇ ਵਿਭਿੰਨ ਲੂਟ ਕੀ ਘਟਨਾਓਂ ਕੋ ਅੰਜਾਮ ਦੇਣੇ ਕੇ ਲੀਏ ਇਕੱਠਾ ਹੁਆ ਹੈ। ਜਿਸਕੇ ਬਾਅਦ ਬਰਨਾਲਾ ਪੁਲਿਸ ਦੁਆਰਾ ਇਸ ਮਾਮਲੇ ਮੇ ਮੌਕੇ ਪਰ ਰੇਡ ਕਰ 6 ਲੋਕੋ ਕੋ ਗ੍ਰਿਫਤਾਰ ਕੀਆ ਗਿਆ। ਵਹੀਂ ਉਹਨਾਂ ਨੇ ਬਤਾਇਆ ਕਿ ਪੁਲਿਸ ਦੁਆਰਾ ਗ੍ਰਿਫਤਾਰ ਕੀਏ ਗਏ ਆਰੋਪੀਓ ਸੇ ਮੌਕੇ ਪਰ 2 ਕਿਰਚ, 2 ਕਿਰਪਾਨ, 1 ਬੇਸਬਾਲ, ਚੋਰੀ ਕੀਏ ਗਏ 4 ਮੋਟਰਸਾਈਕਲ ਔਰ 1 ਮੋਬਾਈਲ ਫੋਨ ਬਰਾਮਦ ਕੀਆ ਗਿਆ ਹੈ। ਉਹਨਾਂ ਨੇ ਬਤਾਇਆ ਕਿ ਪੁਲਿਸ ਦੁਆਰਾ ਆਰੋਪੀਓ ਕੇ ਖਿਲਾਫ਼ ਅਲੱਗ ਅਲੱਗ ਧਾਰਾਓਂ ਕੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਆਰੋਪੀਓਂ ਕੋ ਅਦਾਲਤ ਮੇਂ ਪੇਸ਼ ਕਰ ਰਿਮਾਂਡ ਪਰ ਲਿਆ ਜਾਏਗਾ ਤਾਂ ਕਿ ਇਨਸੇ ਗਹਿਨਤਾ ਸੇ ਪੁੱਛਤਾਛ ਕੀ ਜਾ ਸਕੇ, ਜਿਸਸੇ ਔਰ ਵੀ ਖੁਲਾਸੇ ਹੋਣੇ ਕੀ ਸੰਭਾਵਨਾ ਹੈ। ਬਰਨਾਲਾ ਸੇ ਹਲਚਲ ਕੇ ਲੀਏ ਵਿਨੋਦ ਸ਼ਰਮਾ ਕੀ ਰਿਪੋਰਟ।
ਅਤੇ ਚੌਂਕੀ ਹੰਡਾਇਆਂ ਦੇ ਇੰਚਾਰਜ ਸਹਾਇਕ ਥਾਣੇਦਾਰ ਤਰਸੇਮ ਸਿੰਘ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਇਹਨਾਂ ਨੇ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਰੋਹ ਨੂੰ ਜਿਹੜਾ ਉਹਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਪਾਸੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਚੋਰੀ ਕੀਤਾ ਗਿਆ ਖੋਹ ਕੀਤਾ ਗਿਆ ਸਮਾਨ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ। ਇਹ ਜਿਹੜੇ ਦੋਸ਼ੀ ਨੇ ਇਹਨਾਂ ਦੇ ਵਿੱਚ ਦਲਜੀਤ ਸਿੰਘ ਅਤੇ ਜਸਪ੍ਰੀਤ ਸਿੰਘ ਵਾਸੀ ਚੀਮਾ, ਜਸ਼ਨਪ੍ਰੀਤ ਸਿੰਘ, ਸਨਮਦੀਪ ਸਿੰਘ, ਉਮੇਸ਼ ਕੁਮਾਰ ਅਤੇ ਜਸਵੀਰ ਸਿੰਘ, ਇਹ ਚਾਰੋਂ ਵਾਸੀ ਬਰਨਾਲਾ। ਇਹ ਟੋਟਲ 6 ਬੰਦੇ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਦੇ ਕੋਲੋਂ ਚੋਰੀ ਅਤੇ ਖੋਹ ਕੀਤੇ ਗਏ 4 ਮੋਟਰਸਾਈਕਲ ਅਤੇ 1 ਮੋਬਾਈਲ ਫੋਨ ਓਪੋ ਬਿਨਾਂ ਨੰਬਰ ਸਿਮ ਦਾ ਜਿਹੜਾ ਇਹ ਬਰਾਮਦ ਕੀਤਾ ਗਿਆ। ਸ਼ੁਰੂਆਤੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਕਾਫੀ ਲੰਬੇ ਸਮੇਂ ਤੋਂ ਇੱਕ ਗੈਂਗ ਬਣਾਇਆ ਹੋਇਆ ਜਿਹਦੇ ਵਿੱਚ ਇਹ ਸ਼ਰਾਬ ਦੇ ਠੇਕਿਆਂ, ਪੈਟਰੋਲ ਪੰਪਾਂ ਅਤੇ ਹੋਰ ਆਉਣ ਜਾਣ ਵਾਲੇ ਰਾਹਗੀਰਾਂ ਤੋਂ ਚੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ। ਜੋ ਹਾਲ ਹੀ ਵਿੱਚ ਮਿਤੀ 15/4/2024 ਨੂੰ ਸਾਡੇ ਜਿਹੜਾ ਬਰਨਾਲਾ ਦਾ ਹੰਡਾਇਆ ਵਿਖੇ HG ਈਟੋਨ ਪਲਾਜ਼ਾ ਉੱਥੋਂ ਹਲਦੀਰਾਮ ਦੇ ਇੱਕ ਇੰਪਲੋਈ ਦਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਇਹਨਾਂ ਬੰਦਿਆਂ ਨੇ ਕੀਤਾ ਸੀ। ਉਹ ਮੋਟਰਸਾਈਕਲ ਦੇ ਉਹ ਚੋਰੀ ਦੇ ਸੰਬੰਧ ਵਿੱਚ ਮੁਕੱਦਮਾ ਨੰਬਰ 40 ਜਿਹੜਾ ਥਾਣਾ ਸਦਰ ਦਰਜ ਹੋਇਆ ਸੀਗਾ, ਉਹ ਮੋਟਰਸਾਈਕਲ ਇਹਨਾਂ ਕੋਲੋਂ ਬਰਾਮਦ ਕੀਤਾ ਗਿਆ। ਜਲੰਧਰ ਦਿਹਾਤ ਪੁਲਿਸ ਕੀ ਔਰ ਸੇ ਲੋਕ ਸਭਾ ਚੁਣਾਓ ਕੇ ਮੱਦੇਨਜ਼ਰ ਇੱਕ ਮੌਕ ਡ੍ਰਿਲ ਕੀ ਗਈ। ਇਸ ਦੌਰਾਨ ਗਾਂਵ ਜੁਹਲਾ ਮੇਂ ਉਸ ਸਮੇਂ ਹੜਕੰਪ ਮਚ ਗਿਆ ਜਬ ਕਿਸੀ ਨੇ ਪੁਲਿਸ ਕੋ ਵਹਾਂ ਬੰਬ ਕੇ ਹੋਣੇ ਕੀ ਸੂਚਨਾ ਦੀ, ਤੋ ਵਹੀਂ ਸੂਚਨਾ ਮਿਲਤੇ ਹੀ ਕਈ ਥਾਨੋਂ ਕੀ ਪੁਲਿਸ ਮੌਕੇ ਪਰ ਪਹੁੰਚ ਗਈ ਔਰ 200 ਕੇ ਕਰੀਬ ਪੁਲਿਸ ਕਰਮਚਾਰੀ ਵਹਾਂ ਇਕੱਠਾ ਹੋ ਗਏ ਵ ਕਈ ਉੱਚ ਅਧਿਕਾਰੀ ਵੀ ਮੌਕੇ ਪਰ ਪਹੁੰਚ ਗਏ। ਵਹੀਂ SP ਅੰਕੁਰ ਗੁਪਤਾ ਨੇ ਬਤਾਇਆ ਕਿ ਉਨ੍ਹਾਂ ਚੁਣਾਵੋਂ ਕੇ ਦੌਰਾਨ ਸੁਰੱਖਿਆ ਵਿਵਸਥਾ ਕੀ ਜਾਂਚ ਕੇ ਲਈ ਐਸਾ ਕੀਆ ਥਾ। ਉਨ੍ਹਾਂ ਬਤਾਇਆ ਕਿ 2 ਅਧਿਕਾਰੀਓਂ ਕੋ ਛੋੜਕਰ ਕਿਸੀ ਕੋ ਨਹੀਂ ਪਤਾ ਥਾ ਕਿ ਵਹਾਂ ਮੌਕ ਡ੍ਰਿਲ ਹੋ ਰਹੀ ਹੈ। ਉਨ੍ਹਾਂ ਕਿਹਾ ਕਿ ਜਿਸ ਜਗ੍ਹਾ ਸੇ ਬਮਨੁਮਾ ਚੀਜ਼ ਮਿਲੀ ਥੀ ਉਸਕੇ ਆਸ ਪਾਸ ਰਹਿਣੇ ਵਾਲੇ ਲੋਗੋ ਕੋ ਬਾਹਰ ਨਿਕਾਲਾ ਗਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਰਜਨੀਸ਼ ਸ਼ਰਮਾ ਕੀ ਰਿਪੋਰਟ। ਹਾਂਜੀ, ਅੱਜ 20 April 2024 ਨੂੰ ਪਟਾਰਾ ਥਾਣਾ ਦੇ ਏਰੀਆ ਦੇ ਵਿੱਚ ਅਸੀਂ ਇੱਕ ਬੌਂਬ ਡਿਸਪੋਜ਼ਲ ਦੀ ਮੌਕ ਡ੍ਰਿਲ ਕੀਤੀ ਹੈਗੀ ਹੈ। ਇਹ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਇੱਕ ਤਿਆਰੀ ਦੇ ਤੌਰ 'ਤੇ ਅਸੀਂ ਇਹ ਕੰਡਕਟ ਕੀਤੀ ਹੈ ਅਤੇ ਇਹਦੇ ਵਿੱਚ ਜਿਹੜੇ ਸਾਡੇ ਆਮ ਪੁਲਿਸ ਦੀ ਬੌਂਬ ਡਿਸਪੋਜ਼ਲ ਟੀਮ ਹੈ ਉਹ ਮੌਕੇ 'ਤੇ ਬੁਲਾਈ ਗਈ ਅਤੇ ਰਿਸਪੋਂਸ ਟਾਈਮ ਵੀ ਚੈੱਕ ਕੀਤਾ ਗਿਆ ਕਿ ਕਿੰਨੇ ਜਦੋਂ ਕੋਈ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਆ ਜਾਏ ਕਿਸੇ ਸ਼ੱਕੀ ਵਸਤੂ ਦੀ ਅਤੇ ਕਿੰਨੀ ਦੇਰ 'ਚ ਸਾਡੀ ਬੌਂਬ ਡਿਸਪੋਜ਼ਲ ਟੀਮ ਮੌਕੇ 'ਤੇ ਪਹੁੰਚ ਸਕਦੀ ਹੈ ਅਤੇ ਉਹਦਾ 11 ਮਿੰਟ ਕੱਢਿਆ ਗਿਆ ਰਿਸਪੋਂਸ ਟਾਈਮ, ਜਿਹੜਾ ਕਿ ਬੜਾ ਵਧੀਆ ਪ੍ਰੋਮਪਟ ਰਿਸਪੋਂਸ ਸੀਗਾ। ਉਹ ਤੋਂ ਬਾਅਦ ਸਾਰੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਜਿਵੇਂ ਤੁਸੀਂ ਦੇਖਿਆ ਐਂਟੀ ਸਰਵੇਲੈਂਸ ਟੀਮ, ਡੌਗ ਸਕੁਆਡ ਅਤੇ ਉਹ ਤੋਂ ਬਾਅਦ ਜਿਹੜਾ ਸਾਰਾ ਇੱਕ SOP ਤਿਆਰ ਹੁੰਦਾ ਹੈ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਮਿਲਦੀ ਹੈ ਉਹ ਸਾਰਾ ਅਸੀਂ ਪਲਾਨ ਕੀਤਾ, ਵਰਕ ਕੀਤਾ ਅਤੇ SOP ਦੇ ਅਕੋਰਡਿੰਗ ਹੀ ਜਿਹੜੀ ਕੋਈ ਸ਼ੱਕੀ ਵਸਤੂ ਸੀ ਉਹਦਾ ਡਿਸਪੋਜ਼ਲ ਕੀਤਾ। ਸੋ ਇਹ ਇੱਕ ਪ੍ਰੈਪਰੇਟਰੀ ਤਿਆਰੀ ਸੀਗੀ ਤਾਂ ਕਿ ਸਾਡਾ ਰਿਸਪੋਂਸ ਟਾਈਮ ਚੈੱਕ ਹੋ ਸਕੇ। ਪੰਜਾਬ ਪੁਲਿਸ ਕੀ ਔਰ ਸੇ ਸਮਾਜ ਵਿਰੋਧੀ ਤੱਤਵੋਂ ਕੇ ਖਿਲਾਫ ਚਲਾਈ ਗਈ ਮੁਹਿੰਮ ਕੇ ਤਹਿਤ ਕਾਰਵਾਈ ਕਰਤੇ ਹੋਏ ਅੰਮ੍ਰਿਤਸਰ ਮੇਂ ਪੁਲਿਸ ਕੀ ਔਰ ਸੇ ਦਰਬਾਰ ਸਾਹਿਬ ਕੇ ਬਾਹਰ ਸੇ ਮੋਟਰਸਾਈਕਲ ਚੋਰੀ ਕਰਨੇ ਵਾਲੇ 2 ਨੌਜਵਾਨੋਂ ਕੋ ਕਾਬੂ ਕੀਆ ਗਿਆ ਹੈ। ਇਸ ਮੌਕੇ ਪਰ ACP ਸੁਰਿੰਦਰ ਸਿੰਘ ਨੇ ਬਤਾਇਆ ਕਿ ਆਰੋਪੀਓ ਕੀ ਨਜ਼ਰ ਦਰਬਾਰ ਸਾਹਿਬ ਆਨੇ ਵਾਲੇ ਸ਼ਰਧਾਲੂਓਂ ਕੇ ਮੋਟਰਸਾਈਕਲੋਂ ਪਰ ਰਹਿਤੀ ਥੀ। ਜਬ ਸ਼ਰਧਾਲੂ ਮਾਥਾ ਟੇਕਨੇ ਕੇ ਲੀਏ ਗੁਰੂ ਘਰ ਮੇਂ ਜਾਤੇ ਥੇ ਤੋ ਆਰੋਪੀ ਫਰਜ਼ੀ ਚਾਬੀ ਲਗਾਕਰ ਮੋਟਰਸਾਈਕਲ ਚੋਰੀ ਕਰ ਲੇਤੀ ਥੀ। ਤੋ ਵਹੀਂ ਪੁਲਿਸ ਨੇ ਇਨਕੇ ਪਾਸ ਸੇ ਚੋਰੀ ਕੇ 6 ਮੋਟਰਸਾਈਕਲ ਬਰਾਮਦ ਕੀਏ ਹੈਂ। ਉਨ੍ਹਾਂ ਬਤਾਇਆ ਕਿ ਆਰੋਪੀਓ ਸੇ ਪੁੱਛਤਾਛ ਕੀ ਜਾ ਰਹੀ ਹੈ ਤਾਂ ਕਿ ਔਰ ਵੀ ਖੁਲਾਸੇ ਹੋ ਸਕੇ। ਅੰਮ੍ਰਿਤਸਰ ਸੇ ਹਲਚਲ ਕੇ ਲੀਏ ਸੁਨੀਲ ਖੋਸਲਾ ਕੀ ਰਿਪੋਰਟ। ਕਤਵਾਲੀ ਜਿਹੜੇ SHO ਨੇ ਮਨਜੀਤ ਕੌਰ, ਚੌਂਕੀ ਇੰਚਾਰਜ ਗਲਿਆਰਾ ਬਲਜਿੰਦਰ ਸਿੰਘ ਹੋਰਾਂ ਨੇ ਕੱਲ੍ਹ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚੋਂ। ਉਹ ਚੋਰ ਫੜੇ ਨੇ ਇਹਨਾਂ ਨੇ ਔਰ ਉਹ
ਮੋਟਰਸਾਈਕਲ ਵੀ ਰਿਕਵਰ ਕੀਤਾ ਗਿਆ। ਉਸ ਤੋਂ ਇਲਾਵਾ 5 ਮੋਟਰਸਾਈਕਲ ਉਹਨਾਂ ਤੋਂ ਹੋਰ ਰਿਕਵਰ ਕੀਤੇ ਗਏ ਨੇ, ਟੋਟਲ 6 ਮੋਟਰਸਾਈਕਲ ਜਿਹੜੇ ਆ ਰਿਕਵਰ ਕੀਤੇ ਨੇ। ਔਰ ਇਹਨਾਂ ਦੇ ਖਿਲਾਫ਼ ਜਿਹੜਾ ਮੁਕੱਦਮਾ ਨੰਬਰ 54 ਜਿਹੜਾ ਵਾ 379411 ਦਾ ਜਿਹੜਾ ਦਰਜ ਕੀਤਾ ਗਿਆ। ਔਰ ਇਹ ਜਿਹੜੇ ਦੋ ਚੋਰ ਨੇ, ਇੱਕ ਜਗਰਾਜ ਸਿੰਘ ਆ ਜੀ ਅਤੇ ਦੂਜਾ ਹੈਗਾ ਜੀ ਹਰਵਿੰਦਰ ਸਿੰਘ, ਇਹ ਅਜਨਾਲਾ ਸਾਈਡ ਦਾ ਰਹਿਣ ਵਾਲਾ, ਇੱਕ ਜਣਾ ਅਤੇ ਇੱਕ ਜਣਾ ਜਿਹੜਾ ਹੈਗਾ ਜੀ ਗੁਮਟਾਲਾ ਸਾਈਡ ਦਾ ਰਹਿਣ ਵਾਲਾ। ਮੋਡਸ ਬ੍ਰੈਂਡੀ ਇੱਦਾਂ ਹੈ ਜੀ, ਜਿੱਦਾਂ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ, ਇਹ ਵੀ ਜਿਹੜਾ ਪਲਵਿੰਦਰ ਸਿੰਘ ਨਾਂ ਦਾ ਜਿਹੜਾ ਟਪਈ ਦਾ ਰਹਿਣ ਵਾਲਾ ਸੀ, ਮੱਥਾ ਟੇਕਣ ਆਇਆ ਸੀ 71 ਗੇਟ ਦੇ ਬਾਹਰ, ਇਹਨੇ ਆਪਣਾ ਮੋਟਰਸਾਈਕਲ ਲਾਇਆ ਅੰਦਰ ਮੱਥਾ ਟੇਕਣ ਚਲਾ ਗਿਆ, ਔਰ ਬਾਹਰ ਇਹਨਾਂ ਕੋਲ ਚਾਬੀਆਂ ਹੁੰਦੀਆਂ ਜੀ, ਡੁਪਲੀਕੇਟ ਚਾਬੀ ਲਾ ਕੇ ਅਤੇ ਮੋਟਰਸਾਈਕਲ ਉੱਥੋਂ ਚੋਰੀ ਕਰਕੇ ਲੈ ਗਏ ਸੀ ਜੀ। ਉਸ ਤੋਂ ਬਾਅਦ 4 ਘੰਟੇ ਦੇ ਵਿੱਚ ਹੀ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਅਰੈਸਟ ਕਰ ਲਿਆ, ਲੰਗਰ ਜਿਹੜੀ ਲੰਗਰ ਹਾਲ ਵਾਲੀ ਜਿਹੜੀ ਏਰੀਆ ਉੱਧਰ। ਅਤੇ ਮੋਡਸ ਬ੍ਰੈਂਡੀ ਇਹਨਾਂ ਦੀ ਇਹੀ ਹੈ ਵੀ ਇਹ ਅਬੰਡਨ ਮੋਟਰਸਾਈਕਲ ਜਿਹੜਾ ਕੋਈ ਲੱਗਾ ਹੁੰਦਾ ਸੀ ਉਹ ਚਾਬੀ ਲਾਉਂਦੇ ਸੀ ਉਹਨੂੰ ਅਤੇ ਸਟਾਰਟ ਕਰਕੇ ਲੈ ਜਾਂਦੇ। ਸਾਰੇ ਮੋਟਰਸਾਈਕਲ ਇਹਨਾਂ ਨੇ ਉਸੇ ਏਰੀਆ 'ਚੋਂ ਚੋਰੀ ਕੀਤੇ? ਨਹੀਂ, ਇਹਦੇ ਵਿੱਚੋਂ ਇਹਨਾਂ ਨੇ ਇੱਕ ਤਾਂ ਮੋਟਰਸਾਈਕਲ ਦਰਬਾਰ ਸਾਹਿਬ ਦੇ ਏਰੀਏ 'ਚੋਂ ਜਿਹੜਾ ਚੋਰੀ ਕੀਤਾ, ਇਸ ਤੋਂ ਇਲਾਵਾ ਇਹਨਾਂ ਨੇ ਮਜੀਠਾ ਰੋਡ ਤੋਂ ਆਪਣੇ ਕਟੜਾ ਜੈਮਲ ਸਿੰਘ ਤੋਂ ਇਸ ਏਰੀਏ ਦੇ ਵਿੱਚੋਂ ਮੋਟਰਸਾਈਕਲ ਚੋਰੀ ਕੀਤੇ ਨੇ। ਟੋਟਲ ਇਹਨਾਂ ਨੇ ਇਸ ਤੋਂ ਪਹਿਲਾਂ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਸੀ ਅਤੇ ਬਰਾਮਦ ਕਿੰਨੇ ਹੋਏ ਨੇ? ਜਿਹੜੇ ਹੁਣ ਤੱਕ ਜਿਹੜੇ ਹੁਣ ਲੇਟੈਸਟ ਇਹਨਾਂ ਨੇ ਚੋਰੀ 6 ਚੋਰੀ ਕੀਤੇ ਸੀ, 6 ਬਰਾਮਦ ਕੀਤੇ ਨੇ। ਉਸ ਤੋਂ ਇਲਾਵਾ ਜਿਹੜਾ ਜੁਗਰਾਜ ਸਿੰਘ ਆ ਇਹਦੇ ਖਿਲਾਫ਼ ਪਹਿਲਾਂ ਹੀ ਚੋਰੀ ਦੇ 5 ਮੁਕੱਦਮੇ ਦਰਜ ਹੈਗੇ ਆ ਜਿਹੜੇ ਵੱਖ ਵੱਖ ਥਾਣਿਆਂ ਦੇ ਵਿੱਚ ਦਰਜ ਨੇ। ਸਾਡੇ ਕਤਵਾਲੀ ਥਾਣੇ ਦਾ ਵੀ ਇਹ ਪਹਿਲਾਂ ਇੱਕ ਪਰਚਾ ਦਰਜ ਹੈਗਾ ਜਿਹਦੇ ਵਿੱਚ ਪੀ ਓ ਸੀ, ਇਹਨੂੰ ਪਹਿਲਾਂ ਹੀ ਅਰੈਸਟ ਪਾ ਕੇ ਆਪਾਂ ਜੇਲ੍ਹ ਭੇਜਿਆ ਸੀ, ਬੇਲ ਆਊਟ ਹੋ ਕੇ ਬਾਹਰ ਆਇਆ ਸੀ। ਹਾਂਜੀ, ਇਹ ਹੁਣ ਗਾਂਹ ਇਨਵੈਸਟੀਗੇਸ਼ਨ ਗਾਂਹ ਫਰਦਰ ਚੱਲ ਰਹੀ ਹੈ ਜੀ, ਇਹਨਾਂ ਨੂੰ ਆਪਾਂ ਪੇਸ਼ ਕਰਾਂਗੇ ਜਰਮਾਨ ਲੈ ਕੇ, ਫਿਰ ਇਹਦੇ ਦੇਖਦੇ ਹਾਂ ਵੀ ਕਿਹੜੇ ਕਬਾੜੀ ਨੂੰ ਜਾਂ ਕਿਹਨੂੰ ਇਹ ਗਾਂਹ ਫਰਦਰ ਵੇਚਦੇ ਸੀ ਉਹਨਾਂ ਨੂੰ ਵਿੱਚ ਨਾਮਜ਼ਦ ਕੀਤਾ। ਏਜ ਇੱਕ ਦੀ ਤਾਂ ਹੈਗੀ ਹੈ 30-35 ਸਾਲ ਜੀ, ਦੂਜਾ ਹੈਗਾ 25 ਸਾਲ ਦਾ। ਨਸ਼ਾ ਐਜ਼ ਇਟ ਇਜ਼ ਅਜੇ ਤਾਂ ਕੋਈ ਨਹੀਂ ਸਾਹਮਣੇ ਆਈ ਗੱਲ ਜੀ, ਫਿਰ ਵੀ ਫਰਦਰ ਦੇਖਾਂਗੇ ਜੇ ਇਹਨਾਂ ਤੋਂ ਗਾਂਹ ਫਰਦਰ ਜਿਹੜੀ ਪੁੱਛਗਿੱਛ 'ਚ ਕੋਈ ਸਾਹਮਣੇ ਆਉਂਦਾ। ਹਾਂਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਰਿਕਵਰੀ ਹੋਰ ਹੋਏ, ਉਹ ਵੀ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਦੇਖਾਂਗੇ ਜੀ। ਪਹਿਲਾਂ ਇਹਨਾਂ ਦੇ ਪਰਚੇ ਦਰਜ ਹੈਗੇ ਵੀ ਆ, ਔਰ ਆਲਰੇਡੀ ਜਿਹੜੇ ਆ ਕ੍ਰਿਮੀਨਲ ਮਾਈਂਡਡ ਬੰਦੇ ਹੈਗੇ ਆ, ਅਤੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਔਰ ਸਾਡੇ ਡੀਸੀਪੀ ਵਨ ਸਾਹਿਬ ਦੀਆਂ ਜਿਹੜੀਆਂ ਇੰਸਟਰਕਸ਼ਨਾਂ ਨੇ ਉਹਦੇ ਮੁਤਾਬਕ ਅਸੀਂ ਜਿਹੜਾ ਇਹਨਾਂ ਨੂੰ ਜਿਹੜੀ ਸਾਡੀ ਸਪੈਸ਼ਲ ਕੰਪੇਨ ਚੱਲ ਰਹੀ ਆ ਇਲੈਕਸ਼ਨ ਦੇ ਦੌਰਾਨ, ਉਹਦੇ ਤਹਿਤ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਆ, ਔਰ ਫਰਦਰ ਵੀ ਇਹਨਾਂ ਕੋਈ ਨਾ ਕੋਈ ਰਿਕਵਰੀ ਜ਼ਰੂਰ ਹੋਏਗੀ। 4 ਘੰਟੇ ਦੇ ਵਿੱਚ ਤੁਸੀਂ ਇਹਨਾਂ ਨੂੰ ਅਰੈਸਟ ਕੀਤਾ ਵਾ, ਸਰ ਕਿਸ ਤਰ੍ਹਾਂ ਦੇਖਦੇ ਪੁਲਿਸ ਦੀ ਕਾਰਗੁਜ਼ਾਰੀ ਹੈ ਜਿਹੜੀ? ਨਹੀਂ, ਬਹੁਤ ਵਧੀਆ ਜੀ, ਸਾਡੇ ਚੌਂਕੀ ਚਾਰ ਜਿਹੜੇ ਸਾਡੇ ਹੈਗੇ ਆ ਗਲਿਆਰਾ, ਇਹਨਾਂ ਨੇ ਵੀ ਵਧੀਆ ਕੰਮ ਕੀਤਾ, ਮੈਡਮ ਮਨਜੀਤ ਸਾਡੇ SHO ਸਾਹਿਬ ਨੇ ਵੀ ਵਧੀਆ ਕੰਮ ਕੀਤਾ ਇਹਦੇ ਵਿੱਚ, ਔਰ ਇਹਨਾਂ ਨੂੰ ਆਪਾਂ 4 ਘੰਟੇ ਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ। ਸਰ ਕਿਤੇ ਨਾ ਕਿਤੇ CCTV ਮਦਦਗਾਰ ਹੁੰਦੇ ਆ ਜੀ ਇਹਨਾਂ ਇਹੋ ਜਿਹੀਆਂ ਟ੍ਰੇਸ ਕਰਨ ਵਾਸਤੇ? ਬਿਲਕੁਲ ਬਿਲਕੁਲ ਜੀ ਬਿਲਕੁਲ, ਦਰਬਾਰ ਸਾਹਿਬ ਦੇ ਏਰੀਏ ਦੇ ਵਿੱਚ ਆਲੇ ਦੁਆਲੇ ਕਾਫੀ CCTV ਕੈਮਰੇ ਵੀ ਹੈਗੇ, ਔਰ ਅਸੀਂ ਉਹਨਾਂ ਦੀ ਮਦਦ ਵੀ ਲੈਂਦੇ ਹਾਂ ਇਹਦੇ ਵਿੱਚ ਵੀ, ਟੈਕਨੀਕਲੀ ਜਿਹੜਾ ਵਾ ਉਹ ਮਦਦ ਲਈ ਗਈ ਸੀ CCTV ਕੈਮਰਿਆਂ ਦੀ, ਤਾਂ ਇਹ ਕਾਬੂ ਆਏ ਨੇ। ਸਰ ਜਿਹੜਾ ਦਰਬਾਰ ਸਾਹਿਬ ਦਾ ਏਰੀਆ ਵਾ, ਮੋਸਟਲੀ ਜਿਹੜੇ ਚੋਰ ਨੇ ਇਹਨਾਂ ਹੀ ਏਰੀਆ ਨੂੰ ਟਾਰਗੇਟ ਕਰਦੇ ਨੇ, ਕੀ ਲੱਗਦਾ ਨਹੀਂ ਵੀ ਇੱਥੇ ਜਿਹੜੀ ਪੁਲਿਸ ਥੋੜ੍ਹੀ ਜਿਹੀ ਵਧਾਈ ਜਾਣੀ ਚਾਹੀਦੀ ਹੈ? ਨਹੀਂ ਨਹੀਂ, ਸਾਡੇ ਦੇਖੋ ਇਹ ਸਾਡੇ ਫਰਦਰ ਜਿਹੜਾ ਪ੍ਰੈਸ ਨੋਟ ਦਾ ਇੱਕ ਗਾਂਹ ਹਿੱਸਾ ਹੈਗਾ, ਇਹ ਵਾਕਈ ਚੋਰੀਆਂ ਇੱਥੇ ਹੁੰਦੀਆਂ ਨੇ, ਬਟ ਆਪਾਂ ਰਿਕਵਰ ਵੀ ਬਹੁਤ ਕੀਤੀਆਂ ਨੇ। ਸਾਡੇ ਪਿਛਲੇ ਅਰਸੇ ਦੌਰਾਨ ਜਿਹੜੇ ਮੈਡਮ ਮਨਜੀਤ ਜਦੋਂ ਦੇ SHO ਲੱਗੇ ਨੇ ਜਾਂ ਬਲਜਿੰਦਰ ਲੱਗੇ ਨੇ ਚੌਂਕੀ ਇੰਚਾਰਜ, ਅਸੀਂ ਪਿਛਲੇ ਅਰਸੇ ਦੌਰਾਨ 25 ਮੋਟਰਸਾਈਕਲ ਹੋਰ ਰਿਕਵਰ ਕੀਤੇ ਨੇ ਇਸ ਤੋਂ ਇਲਾਵਾ, ਔਰ 27 ਮੋਬਾਈਲ ਰਿਕਵਰ ਕੀਤੇ ਚੋਰੀ ਦੇ। 25 ਮੋਬਾਈਲ ਇਹੋ ਜਿਹੇ ਨੇ ਜਿਹੜੇ ਆਪਾਂ ਰਿਕਵਰ ਕੀਤੇ, ਜਿਹੜੇ ਮਿਸ ਹੋਏ ਸੀ ਆਪਣੇ ਸ਼ਰਧਾਲੂਆਂ ਦੇ, ਔਰ ਉਹਨਾਂ ਨੂੰ ਆਪਾਂ ਵਾਪਸ ਕੀਤੇ ਨੇ। 27 ਰਿਕਵਰ ਚੋਰੀ ਦੇ ਕੀਤੇ, 25 ਆਪਾਂ ਉਹਨਾਂ ਨੂੰ ਰਿਟਰਨ ਵੀ ਕੀਤੇ। ਉਸ ਤੋਂ ਇਲਾਵਾ
ਜਿਹੜੇ ਲੋਕ ਨੇ ਸਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਹੀ ਕਿਤੇ ਨਾ ਕਿਤੇ ਮੋਟਰਸਾਈਕਲ ਸਟੈਂਡ 'ਤੇ ਨਹੀਂ ਲਗਾਉਂਦੇ ਜਾਂ ਉਸ ਤਰ੍ਹਾਂ ਹੀ ਖੜੇ ਕਰਕੇ ਚਲੇ ਜਾਂਦੇ ਨੇ ਮੱਥਾ ਟੇਕ? ਉਹਦੇ ਵਿੱਚ ਅਸੀਂ ਤਾਂ ਇਹੀ ਕਹਾਂਗੇ ਵੀ ਜਦੋਂ ਵੀ ਮੱਥਾ ਟੇਕਣ ਆਉਂਦੇ ਹਾਂ ਉੱਥੇ ਆਥੋਰਾਈਜ਼ ਪਾਰਕਿੰਗ ਬਣੀਆਂ ਹੋਈਆਂ ਨੇ, ਜਿੱਦਾਂ ਸਾਰਾਗੜੀ ਪਾਰਕਿੰਗ ਆ ਜਾਂ ਦਰਬਾਰ ਸਾਹਿਬ ਦੇ ਨੇੜੇ ਜਿਹੜੀਆਂ ਪਾਰਕਿੰਗ ਆ, ਪਾਰਕਿੰਗ ਦੇ ਵਿੱਚ ਆਪਣਾ ਮੋਟਰਸਾਈਕਲ ਵਗੈਰਾ ਲਾ ਕੇ ਜਾਣ, ਕੋਈ ਵੀ ਗੱਡੀ ਜਿਹੜੀ ਆ ਵਹੀਕਲ ਆਪਣਾ ਵੰਡਣ ਨਾ ਛੱਡ ਕੇ ਜਾਣ, ਪ੍ਰੋਪਰ ਪਾਰਕਿੰਗ 'ਚ ਲਾਉਣ ਤਾਂ ਜੋ ਉਹਨਾਂ ਦੇ ਮੋਟਰਸਾਈਕਲ ਜਾਂ ਵਹੀਕਲ ਸੇਫ ਰਹਿ ਸਕਣ। ਲੋਕ ਸਭਾ ਚੁਣਾਵਾਂ ਕੇ ਮੱਦੇਨਜ਼ਰ ਆਮ ਆਦਮੀ ਪਾਰਟੀ ਕੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਪੂਰਵੀ ਖੇਤਰ ਕੇ ਮੂਧਲ ਗਾਓਂ ਮੇਂ ਪਹੁੰਚੇ। ਇਸ ਅਵਸਰ ਪਰ ਉਨ੍ਹਾਂ ਨੇ ਕਿਹਾ ਕਿ ਲੋਗੋਂ ਮੇਂ ਭਾਰੀ ਉਤਸ਼ਾਹ ਦੇਖਨੇ ਕੋ ਮਿਲ ਰਹਾ ਹੈ। ਇਸ ਦੌਰਾਨ ਵਿਧਾਇਕਾ ਜੀਵਨਜੋਤ ਕੌਰ ਨੇ ਕਿਹਾ ਕਿ ਪੂਰਵੀ ਖੇਤਰ ਸੇ ਕੁਲਦੀਪ ਸਿੰਘ ਧਾਲੀਵਾਲ ਕੋ ਜਿਤਾਕਰ ਭੇਜੇਂਗੇ। ਮੇਂ ਉਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ 2 ਵਰਸ਼ ਮੇਂ ਜੋ ਕਾਰਜ ਕੀਏ ਹੈ ਉਸਕੇ ਰਿਪੋਰਟ ਕਾਰਡ ਕੋ ਦੇਖਕਰ ਉਨ੍ਹੇ ਲੋਗੋਂ ਕਾ ਭਾਰੀ ਸਮਰਥਨ ਮਿਲ ਰਹਾ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲੀਏ ਸੁਨੀਲ ਖੋਸਲਾ ਕੀ ਰਿਪੋਰਟ। ਅੱਜ ਅਸੀਂ ਚੋਰ ਪੰਜਾਬ ਦੇ ਘਰ ਨੁੱਕਲ ਮੀਟ ਕਰਦੇ, ਛੋਟੀਆਂ ਛੋਟੀਆਂ ਮੀਟਿੰਗਾਂ ਕਰੀਆਂ। ਅਸੀਂ ਪੂਰਬੀ ਹਲਕੇ ਤੋਂ ਇਹ ਮੀਟਿੰਗ ਕੀਤੀ, ਬਹੁਤ ਸਾਰਾ ਵਧੀਆ ਉਤਸ਼ਾਹ। ਅੱਜ ਅਸੀਂ ਜੀਵਨਜੋਤ ਕੌਰ ਸਾਡੇ ਜਿਹੜੇ MLA ਉਹਨਾਂ ਦੀ ਗਵਾਹੀ ਹੇਠ ਅਸੀਂ ਸਾਰੇ ਹਲਕੇ ਵਿੱਚ ਸਾਡੀ, ਤੁਹਾਨੂੰ ਪਤਾ ਲੱਗੂਗਾ 4 ਜੂਨ ਨੂੰ ਆਪਾਂ ਕਿੰਨੀ ਲੀਡ ਦੇ ਨਾਲ ਆਈਏ। ਬਹੁਤ ਜ਼ਿਆਦਾ ਪਿਆਰ ਕਰ ਦੇਖੋ, ਸਾਡਾ ਲੋਕ ਸਭਾ ਇਲੈਕਸ਼ਨ ਬਿਲਕੁਲ ਸਿਰ ਤੇ ਹੈ, ਸੋ ਉਸੇ ਦੇ ਤਹਿਤ ਸਾਡੀਆਂ ਮੀਟਿੰਗ ਚੱਲ ਰਹੀਆਂ ਨੇ। ਅੱਜ ਸਾਡੇ ਕੈਂਡੀਡੇਟ, ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਅੱਜ ਸਾਰਾ ਦਿਨ ਪੂਰਬੀ ਹਲਕੇ ਦੇ ਵਿੱਚ ਰਹੇ ਨੇ, ਪਿੱਛੇ 4 ਮੀਟਿੰਗਸ ਅਟੈਂਡ ਕਰਕੇ ਆਏ ਆ, ਅੱਗੇ 5-6 ਮੀਟਿੰਗਸ ਹੋਰ ਨੇ। ਸੋ ਜਿਹੜੀ ਚੀਜ਼ ਮੈਂਸ਼ਨ ਕਰਨ ਵਾਲੀ ਆ ਉਹ ਇਹ ਕਿ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਹੋਏਗਾ ਕਿ ਕੋਈ ਕੈਂਡੀਡੇਟ ਆਪਣਾ 2 ਸਾਲ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਿਹਾ ਔਰ ਇਹ ਕਹਿ ਰਿਹਾ ਕਿ ਤੁਹਾਨੂੰ ਲੱਗਦਾ ਮੈਂ ਕੰਮ ਕੀਤਾ ਅਤੇ ਮੇਰਾ ਸਾਥ ਦਿਓ, ਨਹੀਂ ਤਾਂ ਤੁਸੀਂ ਆਪ ਦੀ ਮਰਜ਼ੀ ਕਰਨ ਦੇ ਹੱਕਦਾਰ ਹੋ। ਪਰ ਲੋਕ ਉੱਥੇ ਆਪ ਮੁਹਾਰੇ ਇਹ ਕਹਿ ਰਹੇ ਹੈ ਕਿ ਜਿਹੜਾ ਮਾਨ ਸਾਹਿਬ ਨੇ ਇਸ ਦੀਆਂ ਨਾਰਾ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ ਇਸ ਵਾਰ 13-0, ਔਰ ਨਾਲ ਸਾਨੂੰ ਇਹ ਵੀ ਆਸ਼ਵਾਸਨ ਦੇ ਰਹੇ ਨੇ ਕਿ ਹਲਕੇ ਪੂਰਬੀ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੀ ਮੈਕਸੀਮਮ ਲੀਡ ਹੈਗੀ ਉਹ ਸਾਡਾ ਹਲਕਾ ਪੂਰਬੀ ਜਾਏਗਾ। ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਕਿਉਂਕਿ ਲੋਕ ਇਹ ਮੰਨ ਰਹੇ ਹੈ ਕਿ ਪਿਛਲੇ 70-70 ਸਾਲ ਤੋਂ ਜਿਹੜੇ ਕੰਮ ਨਹੀਂ ਹੋਏ ਹੈ ਉਹ ਕੰਮ ਹੋਏ ਹੈ, ਬਹੁਤ ਖੁਸ਼ ਨੇ, ਧੰਨਵਾਦ ਕਰ ਰਹੇ ਨੇ। ਔਰ ਅਸੀਂ ਵੀ ਇਹ ਕਹਿ ਰਹੇ ਹਾਂ ਕਿ ਅਜੇ 2 ਸਾਲ ਹੋਏ ਹੈ, ਅਸੀਂ ਆਪ ਮੰਨ ਰਹੇ ਕਿ ਇਹ ਨਹੀਂ ਕਿ ਸਾਰੇ ਕੰਮ ਹੋ ਗਏ ਹੈ, ਅਜੇ ਬਹੁਤ ਸਾਰੇ ਕੰਮ ਬਾਕੀ ਨੇ। ਪਰ ਦੱਸ ਅਸੀਂ ਇਹ ਰਹੇ ਕਿ ਜਿਹੜੀਆਂ ਗਾਰੰਟੀਜ਼ ਦਿੱਤੀਆਂ ਉਹ ਤਾਂ ਪੂਰੀਆਂ ਹੋ ਰਹੀਆਂ ਨੇ, ਇਸ ਤੋਂ ਇਲਾਵਾ ਬਹੁਤ ਸਾਰੇ ਇਹੋ ਜਿਹੇ ਕੰਮ ਜਿਨ੍ਹਾਂ ਦਾ ਕਿਤੇ ਮੈਂਸ਼ਨ ਨਹੀਂ ਕੀਤਾ ਗਿਆ ਸੀ ਉਹ ਵੀ ਹੋ ਚੁੱਕੇ ਨੇ। ਸਾਹਿਬ ਜੀ, ਮੈਂ ਜਗਜੀਤ ਸਿੰਘ ਚੌਹਾਨ, ਵਾਰਡ ਨੰਬਰ ਪੁਰਾਣਾ 27 ਦਾ ਬੂਥ ਇੰਚਾਰਜ ਰਿਹਾ। 40 ਸਾਲ ਤੋਂ ਕੰਟੀਨਿਊ ਅਸੀਂ ਖਾਨਦਾਨੀ ਮਤਲਬ ਕਾਂਗਰਸੀ ਸੀਗੇ ਅਤੇ ਅੱਜ ਸਾਨੂੰ ਥੋੜ੍ਹਾ ਮਜਬੂਰ ਹੋ ਕੇ ਇੱਥੇ ਆਮ ਪਾਰਟੀ 'ਚ ਸ਼ਾਮਲ ਹੋਣਾ ਪੈ ਰਿਹਾ ਵਾ। ਉਹਦਾ ਕਾਰਨ ਇਹ ਆ ਵੀ ਅਸੀਂ ਸਾਡੇ ਸਿੱਧੂ ਸਾਹਿਬ ਈਸਟ ਵਿੱਚੋਂ ਚਲੇ ਗਏ ਨੇ ਅਤੇ ਜਿਹੜੇ ਕੁਛ ਲੋਕ ਐਸੇ ਸੀ ਜਿਹੜੇ ਮੰਤਰੀ ਹੁੰਦੇ ਨੇ ਉਹ ਕਹਿੰਦੇ ਜੀ ਅਸੀਂ ਟਕਸਾਲੀ ਹਾਂ, ਇਹ ਪਾਰਟੀ ਸਾਡੀ ਮਾਂ ਵਾ। ਅੱਜ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਜਿਹੜੇ ਪਾਰਟੀ ਦਲ ਬਦਲ ਕੇ ਮਿੰਟ 'ਚ ਸਲਿਪ ਕਰ ਜਾਂਦੇ ਨੇ, ਉਹਨਾਂ ਦੀ ਮਾਂ ਕਿੱਥੇ ਅੱਜ? ਅਤੇ ਕਹਿੰਦਾ ਮਤਲਬ ਵੀ ਸਾਡੇ ਵਰਕਰਾਂ ਦਾ ਕੀ ਕਸੂਰ ਆ ਵੀ ਤੁਸੀਂ ਸਾਨੂੰ ਇੱਕ ਉਹ ਛੱਡ ਕੇ ਚੱਲ ਜਾਂਦੇ ਜੇ? ਕਦੀ ਕੋਈ ਵਰਕਰਾਂ ਬਾਰੇ ਕਿਸੇ ਨੇ ਸੋਚਿਆ ਵਾ ਕਦੀ ਵੀ ਕਦੀ ਉਹ ਵਰਕਰ ਦਾ ਕੀ ਬਣੇਗਾ ਜਿਹਨੇ ਰਾਤ ਦਿਨ ਦੁਕਾਨਾਂ ਬੰਦ ਕਰਕੇ ਝੰਡੇ ਫੜ ਕੇ ਤੁਹਾਡੀ ਜੈ ਜੈਕਾਰ ਕੀਤੀ, ਅੱਜ ਤੁਸੀਂ ਉਹਨਾਂ ਨੂੰ ਧੋਖਾ ਦੇ ਕੇ ਆਪ ਦੂਜੀ ਪਾਰਟੀ ਚਲੇ ਜਾਂਦੇ ਹੋ ਜਾਂ ਘਰਾਂ 'ਚ ਬਹਿ ਜਾਂਦੇ ਜੇ? ਅੱਜ ਕੁਲਦੀਪ ਸਿੰਘ ਧਾਲੀਵਾਲ ਜੀ ਜਿਹੜੇ ਸਾਡੇ MP ਦੇ ਕੈਂਡੀਡੇਟ ਹੈਗੇ ਨੇ, ਸਾਡੇ ਮਾਝੇ ਦੇ ਸ਼ੇਰ ਹੈਗੇ ਨੇ, ਉਹ ਅੱਜ ਇੱਥੇ ਆਏ ਸੀ ਜਨਤਾ ਨਾਲ ਮਿਲਣ, ਜਨਤਾ ਵਾਰਡ ਨੰਬਰ 25। ਅਤੇ ਅੱਜ ਜਨਤਾ ਨੇ ਉਤਸ਼ਾਹ ਦਿਖਾ ਕੇ ਇੰਨੀ ਗਰਮੀ ਦੇ ਵਿੱਚ ਵੀ ਕਾਫੀ ਲੋਕ ਪਹੁੰਚੇ ਅਤੇ ਸਾਡੇ ਮਾਝੇ ਦੇ ਸ਼ੇਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਉਹਨਾਂ ਦੇ ਸੁਣੇ ਵਿਚਾਰ ਸੁਣੇ। ਅਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਜਨਤਾ ਨੇ 2022 ਦੇ ਵਿੱਚ ਇੱਕ ਚਮਤਕਾਰ ਕੀਤਾ ਸੀ,
ਅਤੇ 22 ਸੀਟਾਂ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ, ਜਿਹਦਾ ਫਾਇਦਾ ਜਨਤਾ ਨੂੰ ਹੋਇਆ। ਬਿਜਲੀ ਫ੍ਰੀ ਮਿਲੀ, ਮੁਹੱਲਾ ਕਲੀਨਿਕ ਖੁੱਲ੍ਹੇ, ਇੱਕ ਇਮਾਨਦਾਰ ਸਰਕਾਰ ਮਿਲੀ। ਅਤੇ ਇਮਾਨਦਾਰ ਸਰਕਾਰ ਹਮੇਸ਼ਾ ਆਪਣੇ ਜਨਤਾ ਦੇ ਹੱਕ 'ਚ ਕੰਮ ਕਰਦੀ ਹੈ, ਨਾ ਕਿ ਆਪਣੇ ਹੱਕ 'ਚ। ਅਤੇ ਮੈਂ ਇਹੀ ਅਪੀਲ ਕਰਦਾ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ 2024 ਦੇ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਕੁਲਦੀਪ ਸਿੰਘ ਧਾਰੀਵਾਲ ਨੂੰ ਸੰਸਦ ਵਿੱਚ ਪਹੁੰਚਾਇਆ ਜਾਵੇ, ਤਾਂ ਕਿ ਅੰਮ੍ਰਿਤਸਰ ਦੇ ਜਿੰਨੇ ਵੀ ਮੁੱਦੇ ਨੇ, ਜਿਹੜੇ ਪ੍ਰੋਜੈਕਟ ਲਟਕੇ ਹੋਏ ਨੇ, ਰੁਕੇ ਹੋਏ ਨੇ, ਉਹ ਆਉਣ ਵਾਲੇ ਟਾਈਮ 'ਤੇ ਪੂਰੇ ਹੋਣ। ਅੰਮ੍ਰਿਤਸਰ ਇੱਕ ਸ਼ਹਿਰ, ਮਤਲਬ ਜਿਹੜਾ ਵਿਕਸਿਤ ਸ਼ਹਿਰ ਬਣੇ। ਅਤੇ ਅਸੀਂ ਇਹੀ ਅਪੀਲ ਕਰਦੇ ਹਾਂ, ਇਹੀ ਆਸ ਕਰਦੇ ਹਾਂ ਕਿ ਜਨਤਾ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਜਿਤਾਏਗੀ। ਕਾਫੀ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ, ਆਮ ਆਦਮੀ ਪਾਰਟੀ ਦਾ ਕੁਨਬਾ ਵੱਧ ਰਿਹਾ, ਪਰਿਵਾਰ ਵੱਧ ਰਿਹਾ, ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਪਾਰਟੀ ਨਾਲ ਜੁੜ ਰਹੇ ਨੇ, ਕਿਉਂਕਿ ਇੱਕ ਇਮਾਨਦਾਰ ਪਾਰਟੀ ਹੈ। ਇੱਥੇ ਨਾ ਸਾਡੇ ਲੀਡਰ ਖਾਂਦੇ ਨੇ ਅਤੇ ਨਾ ਉਹ ਕਿਸੇ ਨੂੰ ਖਾਣ ਦਿੰਦੇ ਨੇ। ਹਾਂ ਠੀਕ ਹੈ, ਹਜੇ 2 ਸਾਲ ਹੋਏ ਨੇ ਪਾਰਟੀ ਨੂੰ, ਇਹ 70 ਸਾਲ ਦਾ ਜਿਹੜਾ ਤਾਨਾ ਬਾਣਾ ਵਿਗੜਿਆ ਸੀ ਉਹਨੂੰ ਸੁਧਰਦੇ ਥੋੜ੍ਹਾ ਟਾਈਮ ਜ਼ਰੂਰ ਲੱਗੇਗਾ, ਲੇਕਿਨ ਸਾਨੂੰ ਪੂਰੀ ਆਸ ਹੈ ਆਉਣ ਵਾਲੇ ਵਕਤ ਵਿੱਚ ਪੰਜਾਬ ਫਿਰ ਉਹ ਸੋਨੇ ਦੀ ਚਿੜੀਆ ਬਣ ਕੇ ਉੱਭਰ ਕੇ ਵਾਪਸ ਆਏਗਾ, ਜਿਵੇਂ ਇਹ 70 ਸਾਲ ਪਹਿਲੇ ਹੁੰਦਾ ਸੀ। ਲੋਕਾਂ ਦਾ ਕਿੰਨਾ ਸਹਿਯੋਗ ਹੈ? ਲੋਕਾਂ ਦਾ ਬਹੁਤ ਸਹਿਯੋਗ ਹੈ, ਤੁਸੀਂ ਦੇਖ ਹੀ ਰਹੇ ਹੋ, ਲੋਕਾਂ ਦਾ ਇੰਨਾ ਪਿਆਰ ਹੈ, ਇੰਨੀ ਗਰਮੀ ਦੇ ਵਿੱਚ ਪਿਆਸ ਗਰਮੀ ਵਿੱਚ ਬੈਠੇ ਹੀ, ਅਤੇ ਫਿਰ ਵੀ ਲੇਕਿਨ ਉਹਨਾਂ ਨੂੰ ਪਿਆਰ ਹੈ, ਆਮ ਆਦਮੀ ਪਾਰਟੀ ਨਾਲ ਪਿਆਰ ਹੈ, ਸਾਡੇ ਲੀਡਰ ਨਾਲ ਪਿਆਰ ਹੈ, ਸਾਡੇ MLA ਮੈਡਮ ਜੀਵਨਜੋਤ ਕੌਰ ਜੀ ਜਿਹੜੇ ਸਾਡੇ ਇਸ ਹਲਕੇ ਨੂੰ ਪੂਰਾ ਵਿਕਸਿਤ ਕਰਦੇ ਪਏ ਨੇ, ਅਤੇ ਜਿੰਨਾ ਕੰਮ ਉਹ ਕਰਦੇ ਪਏ ਨੇ ਸ਼ਾਇਦ ਹੀ ਕਿਸੇ ਹਲਕੇ ਦੇ MLA ਸਾਹਿਬ ਹੋਰ ਕਰਦੇ ਹੋਣ। ਅਤੇ ਕਿਉਂਕਿ ਉਹ ਦਿਨ ਰਾਤ ਆਪਣੇ ਦਫ਼ਤਰਾਂ 'ਚ ਜਨਤਾ ਨੂੰ ਮਿਲਦੇ ਨੇ, ਅਤੇ ਉਹਨਾਂ ਦੇ ਕਰਕੇ ਮਿਹਨਤ ਸਦਕੇ ਅਸੀਂ ਆਪਣੇ ਵਾਰਡ ਦੇ ਵਿੱਚ ਅੱਜ ਭਰਪੂਰ ਕੰਮ ਕਰਾਉਂਦੇ ਪਏ, ਬਹੁਤ ਜ਼ਿਆਦਾ ਵਿਕਾਸ ਹੋ ਰਿਹਾ ਸਾਡੇ ਵਾਰਡ ਦਾ ਵੀ, ਅਤੇ ਆਉਣ ਵਾਲੇ ਟਾਈਮ 'ਚ ਹੋਰ ਜ਼ਿਆਦਾ ਕੰਮ ਹੋਏਗਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਕੇ ਪੋਤਰ ਡਾਕਟਰ ਜਸਵੰਤ ਰਾਓ ਆਪਣੇ ਪਰਿਵਾਰ ਸਹਿਤ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ, ਜਹਾਂ ਵਾਹਿਗੁਰੂ ਜੀ ਕੇ ਸਮਕਸ਼ ਨਤਮਸਤਕ ਹੋਕਰ ਉਹਨੇ ਸਰਬੱਤ ਕੇ ਭਲੇ ਕੀ ਅਰਦਾਸ ਕੀ। ਇਸ ਦੌਰਾਨ ਉਹਨੇ ਕਿਹਾ ਕਿ ਵੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮੇਂ ਵਾਹਿਗੁਰੂ ਜੀ ਕਾ ਆਸ਼ੀਰਵਾਦ ਲੈਣ ਕੇ ਲਈ ਆਏ ਹੈ। ਵੀ ਉਹਨਾਂ ਨੇ ਕਿਹਾ ਕਿ ਵੇ ਹੁਸ਼ਿਆਰਪੁਰ ਸੇ ਲੋਕ ਸਭਾ ਚੁਣਾਵਾਂ ਕੇ ਮੱਦੇਨਜ਼ਰ ਯਹਾਂ ਨਤਮਸਤਕ ਹੋਣੇ ਕੇ ਲਈ ਆਏ ਹੈ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਅੰਮ੍ਰਿਤਸਰ ਸੁਬਹੀ ਆਇਆ ਬੰਬਈ ਸੇ, ਸੁਬਹ ਆਤੇ ਹੀ ਮੈਂ ਵਾਲਮੀਕਿ ਮੰਦਿਰ ਜੋ ਅੰਮ੍ਰਿਤਸਰ ਮੇਂ ਹੈ ਵਹਾਂ ਮੱਥਾ ਟੇਕਣੇ ਕੋ ਗਿਆ। ਵਾਲਮੀਕਿ ਮੰਦਿਰ ਸੇ ਸੀਧਾ ਮੈਂ ਅਭੀ ਗੋਲਡਨ ਟੈਂਪਲ ਯਹਾਂ ਆਇਆ ਹੂੰ ਮੱਥਾ ਟੇਕਣੇ ਕੇ ਲਈ, ਆਸ਼ੀਰਵਾਦ ਲੈਣੇ ਕੇ ਲਈ ਆਇਆ ਹੂੰ। ਆਉਣ ਵਾਲੇ ਪਾਰਲੀਮੈਂਟ ਕੇ ਇਲੈਕਸ਼ਨ ਮੇਂ ਹੁਸ਼ਿਆਰਪੁਰ ਸੇ ਮੈਂ ਇਲੈਕਸ਼ਨ ਲੜਨੇ ਜਾ ਰਹਾ ਹੂੰ। होशियारपुर ये कॉन्स्टिट्यूंसी है कि वहाँ से हमारे पिताजी ने 1964 में डॉक्टर बाबा साहब अम्बेडकर के अकेले लड़के ने 1964 से लड़ाया था इलेक्शन। 9000 वोटों से उनकी पीछे रह गए, आज वही इतिहास में दोहराने के लिए इलेक्शन के लिए आऊँगी हूँ। होशियारपुर का इलेक्शन लड़ने इलेक्शन लड़ने के पहले मैं बोला सभी मंदिर डेरे वहाँ मत्था टेकने के जाओ, उनसे आशीर्वाद लूँ, यही मकसद आज मेरा है यहाँ अमृतसर आने का। बाबा राव अम्बेडकर के संविधान को लोग बोलते जा रहे हैं, क्या कहना चाहूँगा? मैं एक सेकंड, मैं हिंदी में नहीं, मैं बाबा साहब पंजाबी च दादा। बाबा साहब भीम राव अम्बेडकर जी से ਪੁੱਤੇ ਸਾਹਿਬ ਨੂੰ ਇੱਥੇ ਆਉਣਾ ਹੀ ਇਸ ਕਰਕੇ ਪਿਆ ਕਿ ਜਿਹੜਾ ਸੰਵਿਧਾਨ ਮੁਤਾਬਕ ਪੰਜਾਬ 'ਚ ਨਹੀਂ, ਪੂਰੀ ਭਾਰਤ ਦੇ ਸੰਵਿਧਾਨ ਮੁਤਾਬਕ ਕੁਛ ਨਹੀਂ ਹੋ ਰਿਹਾ। ਜੋ ਹਿੰਦੀ ਮੇਂ ਜ਼ਰਾ ਪੁੱਛੇਗਾ, ਬਾਬਾ ਰਾਮ ਅੰਬੇਡਕਰ ਕੀ ਜੋ ਸੰਵਿਧਾਨ ਹੈ ਉਸਕੋ ਚੁਣੌਤੀ ਦੀ ਜਾ ਰਹੀ ਹੈ।
उसको चुनौती मिल रही, इसके लिए मैं आज राजनीति में उतरा हूँ और राजनीति में मैं पंजाब स्टेट का ऐलान किया, पंजाब स्टेट से मेरी राजनीति शुरुआत करने जा रहा हूँ, क्योंकि यह पंजाब में बाबा साहब को मानने वाले सभी संप्रदाय के लोग हैं और संविधान जो बाबा साहब ने हमें दिया था पूरे देशवासियों के लिए, कोई समाज के लिए नहीं, कोई धर्म के लिए नहीं, तो पूरे भारत के नागरिकों को, आज वो संविधान आज धोखे में है, उसकी टेम्परिंग हो रही है, छेड़छाड़ हो रही है, देश संविधान पर नहीं चल रहा है, आज किसी भी लीडर को उठा के अंदर कर रहे हैं और उसको बेल नहीं मिल रही है। केजरीवाल का उदाहरण है, जो केजरीवाल की सरकार इस पंजाब में है, इस प्रकार के आज बर्ताव इस पूरे देश में है, देश में पूरे डर और भय का वातावरण है भाई, विशेषता पॉलिटिकल पार्टी के लीडर के लिए इस प्रकार की नीतियाँ इस सरकार ने, जो मौजूदा सरकार है, मोदी सरकार है, जो केंद्र में बैठी है, उन्होंने अपनाई है। विरोधी पार्टियाँ जो विपक्ष पक्ष है उनको ख़त्म करने का ये साजिश है, इनको अंदर डाल दो और इलेक्शन में हम फिर से जीतेंगे, ये इनका मकसद है, इसको हम लोग को जोर से विरोध करना चाहिए, लोगों की मूवमेंट रोड पर लानी चाहिए। आने वाले समय में मैं समझता हूँ 2024 का इलेक्शन, पार्लियामेंट का इलेक्शन, भारत की जनता समझदार है, कॉन्स्टिट्यूशन को मानने वाली है, संविधान को मानने वाली है, प्रजा लोकतंत्र है, डेमोक्रेटिक राज्य देश है हमारा, वो जानती है इसके लिए, वो जो जो संविधान के साथ पार्टियां हैं खड़ी हो चुकी है संविधान को प्रोटेक्ट करने के लिए, वो उसके साथ जाएगी और ये सरकार के पतन हो जाएगी, ये विफल हो जाएगा, उनको तीसरी बार नहीं मिलेगी। मैं तो इंडिया गठबंधन में हूँ, एक तो पहला संविधान का मुद्दा है, देश का मुद्दा है, देश की जो पिछाड़ी चल रही है, देश आगे चलना चाहिए था, आज वो पिछाड़ी पर चल रहा है। आज बाबा साहब भीमराव अंबेडकर जी के जो पोते आ वो सवेरे उतरे इतने एयरपोर्ट पर, तो मैं उन्होंने रिसीव करने गया, तो उन्होंने कहा कि आप हरिमंदर साहब वाल्मीकि तीर्थ, पहला आप वाल्मीकि तीर्थ मत्था टेकया, हुण हरिमंदर साहब आए हैं, जदों भी कोई बिगल बजाउणा आ वड्डा, देश नूं बचाउण लई, कौम नूं बचाउण लई, मजहब नूं बचाउण लई, तो सब तो सरमौर हरिमंदर साहब आ, जिथों आप बिगल बजावांगे तो कामयाबी अवश्य होगी। इत्थे आ के जिन्हां ने झूठियां कसमां खाधियां, अज तुहानूं पता ही आ भी कित्थे बैठे आ, लेकिन अज असीं जिहड़ा हरिमंदर साहब च कसम खाने आ कि लॉ एंड आर्डर जिहड़ा पूरे भारत ते भी खराब है ते पंजाब च ज़्यादा करके, आम पार्टी ने जो किया सारिआं नूं पता आ, लारे कुछ किते, खास करके एससी समाज दे नाल बहुत सारी अत्याचार किए, 5-7 वारी तो सानूं टाइम दे के असीं कोई वाल्मीकि तीर्थ के मुद्दे पर मिलना सी, कुछ दिहाड़ीदारां दी दिहाड़ी नहीं वधदी उस मुद्दे पर, 4-5 वारी सीएम साहब टाइम दे के सानू मुकर गए मिले नहीं। लेकिन मान साहब नू भी मैं एक रिक्वेस्ट करता हाँ कि मान साहब तुहाडी पहली तो आखिरी वारी सी आम पार्टी की पंजाब च, क्योंकि पंजाब का हर धड़ा तुहाडे तो नाराज परेशान आ, किन्ने हजारां करोड़ तुसीं जिहड़ा लै के
ਬੈਂਕਾਂ ਦੇ ਉੱਤੋਂ ਲੋਨ RBI ਤੋਂ ਲੋਨ ਲੈ ਕੇ ਸੈਂਟਰ ਗਵਰਨਮੈਂਟ ਤੋਂ ਲੋਨ ਲੈ ਕੇ ਪੰਜਾਬ 'ਤੇ ਸਿਰਫ ਆਪਣੇ ਐਡਵਰਟਾਈਜਮੈਂਟ ਤੋਂ ਬਾਅਦ ਕੁਛ ਨਹੀਂ ਕੀਤਾ। ਅਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਕਹਿੰਦਾ ਕਿ 76 ਸਾਲ ਹੋ ਗਏ ਆ ਆਪਾਂ ਨੂੰ ਕੁੱਟ ਖਾਂਦਿਆਂ, ਪੱਤਰਕਾਰ ਵੀਰਾਂ ਨੂੰ ਵੀ ਅੱਜ ਤੱਕ ਕੋਈ ਸਹੂਲਤ ਨਹੀਂ ਸਰਕਾਰ ਵੱਲੋਂ, ਇਹਨਾਂ ਦੇ ਵੀ ਬਾਲ ਬੱਚੇ ਆ ਭਾਈ, ਇਹਨਾਂ ਨੂੰ ਵੀ ਰੋਟੀ ਚਾਹੀਦੀ ਆ। ਸਰਕਾਰ ਸਾਡੀ ਸਰਕਾਰ ਆਉਣ 'ਤੇ ਇਹਨਾਂ ਨੂੰ 25,000 ਹਰ ਮਹੀਨੇ, ਚਾਹੇ ਉਹ ਵੈਬ ਚੈਨਲ ਆ ਚਾਹੇ ਕੋਈ ਵੀ ਚੈਨਲ ਆ, ਜਿਹੜਾ ਪੱਤਰਕਾਰ ਅਤੇ ਜਿਹੜੇ ਵੱਖ ਵੱਖ ਧਾਰਮਿਕ ਸਥਾਵਾਂ ਦੇ ਸਥਾਨਾਂ 'ਤੇ ਇੱਕ ਡਿਊਟੀ ਨਿਭਾਉਂਦੇ ਆ, ਚਾਹੇ ਉਹ ਕਿਸੇ ਧਰਮ ਨਾਲ ਵੀ ਆ, ਉਹਨਾਂ ਦੇ ਜਿਹੜਾ ਸੇਵਾਦਾਰ ਆ ਉਹਨਾਂ ਨੂੰ ਵੀ 25,000 ਰੁਪਈਆ ਅਸੀਂ ਦੇਵਾਂਗੇ। ਆਮ ਆਦਮੀ ਪਾਰਟੀ ਦੁਬਾਰਾ ਫਿਰ ਦਾਅਵਾ ਕਰ ਰਹੀ ਹੈ ਕਿ 31 ਦਸੰਬਰ ਤੱਕ ਅਸੀਂ ਪੰਜਾਬ 'ਚ ਨਸ਼ਾ ਬੰਦ ਕਰ ਦੇਵਾਂਗੇ, ਕੀ ਕਹਿਣਾ ਚਾਹੁੰਦੇ? ਬਾਬਾ ਜੀ ਇਹ ਤਾਂ ਤੁਹਾਨੂੰ ਪਤਾ ਆ, ਵਿਜੇ ਕੋਮਲ ਪ੍ਰਤਾਪ ਦੇ ਬਿਆਨ ਸਾਰੀ ਦੁਨੀਆ ਨੇ ਦੇਖੇ ਆ, ਉਹਨਾਂ ਦੇ ਆਪਣੇ ਲੀਡਰ ਕਹਿ ਰਹੇ ਆ ਕਿ ਨਸ਼ਾ ਕੌਣ ਵੇਚ ਰਿਹਾ ਆ, ਪੁਲਿਸ ਦੀ ਸ਼ਹਿਰ 'ਤੇ ਵਿਕਦਾ, ਅਤੇ ਗੌਰਵ ਸੋਰੀ ਰਾਘਵ ਚੱਡੇ ਦੇ ਕਲੋਜ ਬੰਦੇ ਹੀ ਹੈਗੇ ਆ ਵੱਡੇ ਵੱਡੇ ਲੀਡਰ ਅਤੇ ਪੁਲਿਸ ਮੁਲਾਜ਼ਮ। 2 ਸਾਲ 'ਚ ਨਹੀਂ ਹੋਇਆ, ਜਦੋਂ ਆਪ ਹੀ ਵੇਚਣ ਲੱਗ ਜਾਂਗੇ ਰੋਕੇਗਾ ਕੌਣ? ਇੱਕ ਘਰ ਦੇ ਵਿੱਚ ਜਿਹੜਾ ਘਰ ਦਾ ਮੁਖੀ ਆ ਉਹੀ ਭ੍ਰਸ਼ਟ ਆ, ਅਤੇ ਦੂਸਰਾ ਕੀ ਕਰ ਸਕਦਾ? 2 ਸਾਲ 'ਚ ਤੁਸੀਂ ਪੱਤਰਕਾਰ ਮੇਰੇ ਤੋਂ ਬੈਟਰ ਜਾਣਦੇ ਆ ਕਿ 2 ਸਾਲ 'ਚ ਤਾਂ ਇਹਨਾਂ ਤੋਂ ਹੋਇਆ ਕੁਛ ਨਹੀਂ, 15 ਦਿਨ 'ਚ ਕਿਹੜੇ ਜਾਦੂ ਲਿਆਉਣਗੇ ਤਾਂ ਇਹ ਖਤਮ ਕਰ ਦੇਣਗੇ ਨਸ਼ਾ। ਨਸ਼ਾ ਖਤਮ ਕਰਨਾ ਅਤੇ ਭਗਵੰਤ ਮਾਨ ਸਾਹਿਬ ਪਹਿਲਾਂ ਆਪ ਸ਼ਰਾਬ ਪੀਣੀ ਛੱਡੇ ਫਿਰ ਕਰਦਾ, ਮੇਰਾ ਇੰਨਾ ਹੀ ਆ। ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਵੱਖੋ ਵੱਖਰੇ ਐਤਕੀ ਲੜ ਰਹੇ ਨੇ? ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਕਿਉਂ ਅਲੱਗ ਅਲੱਗ? ਕਈ ਵਾਰੀ ਰਾਜਨੀਤੀ 'ਚ ਇੱਦਾਂ ਆ ਵੀ ਹਾਥੀ ਦੇ ਦੰਦ ਖਾਣ ਨੂੰ ਹੋਰ ਅਤੇ ਖਾਣ ਨੂੰ ਕੁਛ ਆ, ਮੇਰੇ ਤੋਂ ਬੈਟਰ ਜਾਣਦੇ ਥੈਂਕ। ਸੇਂਟ ਸੋਲਜਰ ਇਲੀਟ ਕਾਨਵੈਂਟ ਸਕੂਲ ਚੰਡਿਆਲਾ ਗੁਰੂ ਮੇਂ ਫਾਇਰ ਬ੍ਰਿਗੇਡ ਕੀ ਔਰ ਸੇ ਕੇਂਦਰੀ ਗ੍ਰਹਿ ਮੰਤਰਾਲੇ ਔਰ ਪੰਜਾਬ ਸਰਕਾਰ ਕੀ ਹਿਦਾਇਤੋਂ ਕੀ ਪਾਲਨਾ ਕੇ ਤਹਿਤ ਆਗ ਕੀ ਸੁਰੱਖਿਆ ਕੋ ਯਕੀਨੀ ਬਣਾਨੇ ਕੇ ਲੀਏ ਸਪਤਾਹ ਮਨਾਇਆ ਗਿਆ। ਇਸ ਅਵਸਰ ਪਰ ਫਾਇਰ ਬ੍ਰਿਗੇਡ ਕੇ ਅਧਿਕਾਰੀਓ ਔਰ ਸਮੂਹ ਫਾਇਰ ਸਟਾਫ ਕੀ ਤਰਫ ਸੇ ਮੌਨ ਰੱਖ ਕਰ ਫਾਇਰ ਬ੍ਰਿਗੇਡ ਕੇ ਸ਼ਹੀਦੋ ਕੋ ਸ਼ਰਧਾਂਜਲੀ ਭੇਂਟ ਕੀ ਗਈ। ਇਸ ਮੌਕੇ ਪਰ ਅਧਿਕਾਰੀ ਸਵਾਜ ਸਿੰਘ ਬਲ ਨੇ ਬਤਾਇਆ ਕਿ ਇਹ ਸਪਤਾਹ 1944 ਮੇਂ ਅਪ੍ਰੈਲ ਮਾਹ ਮੇਂ ਮੁੰਬਈ ਬੰਦਰਗਾਹ ਮੇਂ ਸਮੁੰਦਰੀ ਜਹਾਜ਼ ਮੇਂ ਹੋਏ ਅਗਨੀਕਾਂਡ ਮੇਂ ਸ਼ਹੀਦ ਫਾਇਰ ਫਾਈਟਰੋਂ ਕੀ ਯਾਦ ਮੇਂ ਮਨਾਇਆ ਜਾਤਾ ਹੈ। ਇਸ ਸੰਬੰਧੀ ਫਾਇਰ ਵਿਭਾਗ ਕੀ ਔਰ ਸੇ ਸਕੂਲ ਕੇ ਛਾਤਰੋਂ ਕੋ ਆਗ ਸੇ ਬਚਾਵ ਸੰਬੰਧੀ ਜਾਗਰੂਕ ਕੀਆ ਗਿਆ। ਵੀ ਉਹਨੇ ਕਿਹਾ ਕਿ ਹਮ ਸਭੀ ਕੋ ਘਰੋਂ, ਦੁਕਾਨੋਂ, ਫੈਕਟਰੀਓ ਔਰ ਸ਼ੋਪਿੰਗ ਮਾਲ ਆਦਿ ਮੇਂ ਆਗ ਪਰ ਕਾਬੂ ਪਾਣੇ ਕੇ ਲੀਏ ਆਗ ਬੁਝਾਓ ਯੰਤਰ ਰੱਖਣਾ ਚਾਹੀਏ। ਜੰਡਿਆਲਾ ਗੁਰੂ ਸੇ ਹਲਚਲ ਕੇ ਲੀਏ ਅਸ਼ਵਨੀ ਸ਼ਰਮਾ ਕੀ ਰਿਪੋਰਟ। ਪੰਜਾਬ ਸਰਕਾਰ ਵੱਲੋਂ ਫਾਇਰ ਸੇਫਟੀ ਵੀਕ ਜਿਹੜਾ ਮਨਾਇਆ ਜਾ ਰਿਹਾ, ਇਹ ਉਹਨਾਂ ਜਾਂਬਾਜ਼ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਜਿਹੜੇ ਫਾਇਰ ਦੇ ਵਿੱਚ ਕੰਮ ਕਰਦਿਆਂ ਜਿਨ੍ਹਾਂ ਨੇ ਜਾਨਾਂ ਦਿੱਤੀਆਂ, ਉਹਨਾਂ ਨੂੰ ਯਾਦ ਕਰਨ ਵਾਸਤੇ ਉਪਰਾਲਾ ਹੈ, ਬਹੁਤ ਅੱਛਾ ਉਪਰਾਲਾ ਹੈ। ਔਰ ਜਾਣਕਾਰੀ ਦੇਣਾ ਬੱਚਿਆਂ ਨੂੰ ਇਕੱਠਿਆਂ ਕਰਕੇ ਕਿ ਕਿਹੜੇ ਕਿਹੜੇ ਸਟੈਪਸ ਨੇ ਜਿਹੜੇ ਯਾਦ ਰੱਖਣੇ ਚਾਹੀਦੇ ਆ, ਔਰ ਕਿਹੜੇ ਕਿਹੜੀਆਂ ਚੇਤਾਵਨੀਆਂ ਨੇ ਸਾਡੇ ਸਾਹਮਣੇ, ਉਹਨਾਂ ਨੂੰ ਅਸੀਂ ਜੇ ਠੀਕ ਢੰਗ ਨਾਲ ਰੱਖੀਏ ਤਾਂ ਫਿਰ ਇਹਦੇ ਤੋਂ ਬਚਿਆ ਜਾ ਸਕਦਾ। ਜਿਵੇਂ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ, ਜੇ ਹਰ ਘਰ ਦੇ ਵਿੱਚ ਮੰਨ ਲਓ ਇੱਕ ਸਿਲੰਡਰ, ਵੱਧ ਤੋਂ ਵੱਧ ਸਿਲੰਡਰ 2,200-2,500 ਰੁਪਏ ਦਾ ਸਿਲੰਡਰ ਹੁੰਦਾ ਹੈ, ਹਰ ਦੁਕਾਨ 'ਚ ਸਿਲੰਡਰ ਹੋਣਾ ਚਾਹੀਦਾ, ਸਕੂਲਾਂ ਵਿੱਚ ਸਿਲੰਡਰ ਹੋਣੇ ਚਾਹੀਦੇ ਆ, ਬੱਸਾਂ ਸਿਲੰਡਰ ਹੋਣੇ ਚਾਹੀਦੇ ਆ, ਜਿਹਦੇ ਨਾਲ ਕਿਤੇ ਬਾਈ ਚਾਂਸ ਕੋਈ ਹਾਦਸਾ ਵਾਪਰੇ ਤਾਂ ਉਸੇ ਵੇਲੇ ਨੂੰ ਆਪਰੇਟ ਕਰਕੇ ਅੱਗ ਬੁਝਾਈ ਜਾ ਸਕਦੀ ਹੈ। ਜਦੋਂ ਕੋਈ ਆਪਾਂ ਗੈਸ ਸਿਲੰਡਰ ਲੈਂਦੇ ਹਾਂ ਤਾਂ ਸਭ ਤੋਂ ਪਹਿਲਾਂ ਐਕਸਪਾਇਰੀ ਡੇਟ ਚੈੱਕ ਕਰਨੀ ਚਾਹੀਦੀ ਹੈ, ਜੇ ਐਕਸਪਾਇਰੀ ਡੇਟ ਨਹੀਂ ਚੈੱਕ ਕਰਦੇ ਆ ਤਾਂ ਫਿਰ ਕੋਈ ਗੈਸ ਸਿਲੰਡਰ ਫਟ ਵੀ ਸਕਦਾ ਹੈ। ਅੱਜ ਦਾ ਫੰਕਸ਼ਨ ਜੀ ਸਾਡੇ ਭਾਰਤ ਸਰਕਾਰ ਵੱਲੋਂ ਹਰ ਸਾਲ ਇੰਡੀਆ ਦੇ ਵਿੱਚ ਇੱਕ ਫਾਇਰ ਸੇਫਟੀ ਵੀਕ ਬਣਾਇਆ ਜਾਂਦਾ ਹੈ, ਜੋ ਪਿਛਲੇ ਸਮੇਂ ਦੇ ਵਿੱਚ 1900
1944 ਦੇ ਵਿੱਚ ਇੱਕ ਬੰਬੇ ਬੰਦਰਗਾਹ 'ਤੇ ਇੱਕ ਜੰਗੀ ਜਹਾਜ਼ ਦੇ ਵਿੱਚ ਬੜਾ ਵੱਡਾ ਬਲਾਸਟ ਹੋਇਆ ਸੀਗਾ। ਉਹਦੇ ਵਿੱਚ ਸਾਡੇ ਫਾਇਰ ਫਾਈਟਿੰਗ ਕਰਦੇ ਹੋਏ ਜਵਾਨ ਜਿਹੜੇ 66 ਦੇ ਕਰੀਬ ਜਿਹੜੇ ਸ਼ਹੀਦ ਹੋ ਗਏ ਸੀਗੇ। ਅਤੇ ਟੋਟਲ ਹੋਰ ਅਦਰ ਫੋਰਸਾਂ ਦੇ ਵਿੱਚ ਮਿਲਾ ਕੇ 243 ਜਿਹੜੇ ਜਵਾਨ ਜਿਵੇਂ ਆਰਮੀ ਸ਼ਿਪ ਦੇ ਕਰਿਊ ਦੇ ਮੈਂਬਰ ਉੱਥੋਂ ਲੋਕਲ ਫਾਇਰ ਬ੍ਰਿਗੇਡ ਦੇ ਮੈਂਬਰ ਇਹ ਟੋਟਲ 243 ਬੰਦੇ ਮਾਰੇ ਗਏ ਸੀ। ਅਤੇ ਪੰਜਾਬ ਸਰਕਾਰ ਵੱਲੋਂ ਮਿਲ ਕੇ ਜਿੱਦਾਂ ਹੋਰ ਵੀ ਪੰਜਾਬ ਦੇ ਵਿੱਚ ਭਾਰਤ ਵਿੱਚ ਜਿੱਥੇ ਵੀ ਕਿਤੇ ਭਾਰਤ ਅੱਗ ਬੁਝਾਉਂਦੇ ਆਪਣੇ ਫਾਇਰ ਦੇ ਜਵਾਨ ਸ਼ਹੀਦ ਹੋਇਆ ਉਹਨਾਂ ਦੀ ਯਾਦ ਵਿੱਚ ਹਰ ਸਾਲ ਇਹ ਜਿਹੜਾ ਹਫ਼ਤਾ ਇੱਕ ਮਨਾਇਆ ਜਾਂਦਾ 14 ਅਪ੍ਰੈਲ ਤੋਂ 20 ਅਪ੍ਰੈਲ ਤੱਕ। ਉਹਦੇ ਵਿੱਚ ਲੋਕਾਂ ਨੂੰ ਅੱਗ ਦੀਆਂ ਘਟਨਾਵਾਂ ਤੋਂ ਬਚਣ ਵਾਸਤੇ ਜਾਗਰੂਕ ਕਰਾਇਆ ਜਾਂਦਾ। ਡਾਕਟਰ ਬੀ ਆਰ ਅੰਬੇਦਕਰ ਜੀ ਕੀ ਜਯੰਤੀ ਕੇ ਅਵਸਰ ਪਰ ਐਂਟੀ ਕ੍ਰਾਈਮ ਐਂਡ ਐਨੀਮਲ ਪ੍ਰੋਟੈਕਸ਼ਨ ਐਸੋਸੀਏਸ਼ਨ ਕੇ ਚੇਅਰਮੈਨ ਡਾਕਟਰ ਰੋਹਨ ਮਹਿਰਾ ਅੰਕੁਸ਼ ਵਾਲਮੀਕੀ ਜੀ ਕੀ ਅਗਵਾਈ ਮੇਂ ਹਰੀਪੁਰਾ ਬਰਗਰ ਲੈਬ ਰੈਸਟੋਰੈਂਟ ਮੇਂ ਨਿਸ਼ੁਲਕ ਚਿਕਿਤਸਾ ਸ਼ਿਵਿਰ ਲਗਾਇਆ ਗਿਆ ਜਿਸਮੇਂ ਡਾਕਟਰ ਚੇਤਨ ਸ਼ਰਮਾ ਨੋਵਾ ਮੈਡੀਸਿਟੀ ਹਸਪਤਾਲ ਕੀ ਟੀਮ ਨੇ ਸਹਿਯੋਗ ਕੀਆ। ਸਭੀ ਲੋਕੋ ਕੇ ਨਿਸ਼ੁਲਕ ਚੈੱਕਅਪ ਕੇ ਸਾਥ ਸਾਰੀ ਦਵਾਈਆਂ ਨਿਸ਼ੁਲਕ ਦੀ ਗਈ ਥੀ। ਇਸ ਕੈਂਪ ਮੇਂ ਡਾਕਟਰ ਰੋਹਨ ਮਹਿਰਾ ਨੇ ਕਿਹਾ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਕਿਹਾ ਥਾ ਕਿ ਸ਼ਿਕਸ਼ਾ ਸਭਸੇ ਉੱਤਮ ਹੈ ਔਰ ਹਮ ਸਭੀ ਕੋ ਆਪਣੇ ਬੱਚੋਂ ਕੋ ਉੱਤਮ ਸ਼ਿਕਸ਼ਾ ਦੇਣੀ ਚਾਹੀਏ। ਤੋ ਵਹੀਂ ਉਹਨੇ ਕਿਹਾ ਕਿ ਕੁਛ ਜਗ੍ਹਾ ਪਰ ਦੇਖਣੇ ਕੋ ਮਿਲਤਾ ਹੈ ਕਿ ਛੋਟੇ ਛੋਟੇ ਬੱਚੇ ਸੜਕੋ ਪਰ ਭੀਂਗ ਮਾਂਗ ਰਹੇ ਹੋਤੇ ਹੈ। ਵਹੀਂ ਉਹਨੇ ਕਿਹਾ ਕਿ ਪ੍ਰਸ਼ਾਸਨ ਕੋ ਚਾਹੀਏ ਕਿ ਇੱਕ ਸਰਵੇ ਕਰਵਾਇਆ ਜਾਏ ਜਿਸ ਮੇਂ ਦੇਖਾ ਜਾਏ ਕਿ ਕਿਤਨੇ ਬੱਚੇ ਸੜਕੋ ਪਰ ਭੀਖ ਮੰਗਤੇ ਹੈ ਔਰ ਉਨਕੇ ਮਾਤਾ ਪਿਤਾ ਕੌਣ ਹੈ ਔਰ ਅਗਰ ਵਹ ਉਨਕੀ ਸ਼ਿਕਸ਼ਾ ਨਹੀਂ ਕਰਵਾ ਸਕਤੇ ਤੋ ਸਰਕਾਰ ਮੁਫਤ ਉਨ ਬੱਚੋਂ ਕੀ ਸ਼ਿਕਸ਼ਾ ਕਰਵਾਏ। ਇਸ ਮੌਕੇ ਪਰ ਡਾਕਟਰ ਗੌਰਵ ਸਿੰਘ ਨੋਵਾ ਮੈਡੀਸਿਟੀ ਹਸਪਿਟਲ ਐਕਸ ਕੈਬਨਿਟ ਮਿਨਿਸਟਰ ਅਨਿਲ ਜੋਸ਼ੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ MLA ਡਾਕਟਰ ਅਜੇ ਗੁਪਤਾ MLA ਕੁੰਵਰ ਵਿਜੇ ਪ੍ਰਤਾਪ ਸਿੰਘ ਐਸੋਸੀਏਸ਼ਨ ਕੇ ਰਿੰਕੂ ਧਵਨ ਸੰਜੀਵ ਸ਼ਰਮਾ ਵਿਜੇ ਕੁਮਾਰ ਹਨੀ ਮਹਿਰਾ ਸੁਮਨ ਨਈਅਰ ਧਰੁਵ ਮਹਿਰਾ ਕੇਸ਼ਵ ਕੋਹਲੀ ਸੀਨੀਅਰ ਨੇਤਾ ਡਾਕਟਰ ਰਾਜਕੁਮਾਰ ਵੇਰਕਾ ਸੀਨੀਅਰ ਨੇਤਾ ਰਾਜੀਵ ਭਗਤ ਵੇਦ ਪ੍ਰਕਾਸ਼ ਬਬਲੂ ਬਿੱਲਾ ਤਿੱਤੂ ਸ਼ਾਹ ਜਸਵੰਤ ਪਹਿਲਵਾਨ ਅਸ਼ਵਨੀ ਕੁਮਾਰ ਅਨਿਲ ਕੁਮਾਰ ਆਦਿ ਮੌਜੂਦ ਰਹੇ। ਅੰਮ੍ਰਿਤਸਰ ਸੇ ਹਲਚਲ ਕੇ ਲਈ ਸੁਨੀਲ ਖੋਸਲਾ ਕੀ ਰਿਪੋਰਟ। ਅੱਜ ਐਂਟੀ ਕ੍ਰਾਈਮ ਐਂਡ ਐਨੀਮਲ ਪ੍ਰੋਟੈਕਸ਼ਨ ਜਿਹੜੀ NGO ਚੱਲਦੀ ਆ ਅੰਕੁਸ਼ ਜੀ ਡਾਕਟਰ ਰੋਹਨ ਜੀ ਇਹਨਾਂ ਦੇ ਸਾਥੀ ਹਮੇਸ਼ਾ ਹੀ ਤੁਹਾਨੂੰ ਪਤਾ ਜਿਹੜੀਆਂ ਆਵਾਰਾ ਗਊਆਂ ਬੇਸਹਾਰਾ ਗਊਆਂ ਬੇਸਹਾਰਾ ਜਾਨਵਰ ਉਹਨਾਂ ਵਾਸਤੇ ਬਹੁਤ ਸਾਰਾ ਕੰਮ ਕਰਦੇ ਆ। ਉਹਨਾਂ ਨੇ ਅੱਜ ਬਾਬਾ ਸਾਹਿਬ ਭੀਮਰਾਵ ਅੰਬੇਦਕਰ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਇਹ ਮੈਡੀਕਲ ਕੈਂਪ ਲਾਇਆ ਗਰੀਬਾਂ ਵਾਸਤੇ। ਪਹਿਲਾਂ ਤਾਂ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਬਾਬਾ ਸਾਹਿਬ ਭੀਮਰਾਵ ਅੰਬੇਦਕਰ ਜੀ ਦੇ ਚਰਨਾਂ 'ਚ ਅਤੇ ਉਹਨਾਂ ਦੇ ਦਿੱਤੇ ਸੰਵਿਧਾਨ ਕਰਕੇ ਸਾਨੂੰ ਮੈਨੂੰ 2 ਵਾਰੀ ਮੌਕਾ ਮਿਲਿਆ ਵਿਧਾਨ ਸਭਾ 'ਚ ਜਾਣ ਦਾ। ਮੈਂ ਮਿਨਿਸਟਰ ਬਣਿਆ MLA ਬਣਿਆ ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਉਹਨਾਂ ਦੇ ਸੰਵਿਧਾਨ ਦੇ ਅਕੋਰਡਿੰਗ ਹੀ ਲੋਕਾਂ ਦਾ ਬਹੁਤ ਸਾਰਾ ਵੈਲਫੇਅਰ ਦਾ ਡਿਵੈਲਪਮੈਂਟ ਦਾ ਕੰਮ ਕਰ ਪਾਏ, ਇਹ ਉਹਨਾਂ ਦੀ ਕਿਰਪਾ ਵਾ। ਬਾਕੀ ਇਸ NGO ਦੀ ਮੈਂ ਗੱਲ ਕਰਾਂ ਤੇ ਇਹ ਬਹੁਤ ਕੰਮ ਕਰਦੇ ਆ, ਹਮੇਸ਼ਾ ਹੀ ਅਸੀਂ ਵੇਖਦੇ ਹਾਂ ਪ੍ਰਸ਼ਾਸਨ ਇਹਨਾਂ ਨੂੰ ਸਹਿਯੋਗ ਨਹੀਂ ਦਿੰਦਾ। ਮੈਂ ਕਾਓਸੈਸ ਲਾਇਆ ਸੀ ਜਦੋਂ ਮੈਂ ਮਿਨਿਸਟਰ ਸੀ, ਹਰ ਕਾਰਪੋਰੇਸ਼ਨ ਹਰ ਮਿਊਨਸਪਲ ਕਮੇਟੀ 'ਚ ਗਊਆਂ ਬੇਸਹਾਰਾ ਜਿਹੜੀਆਂ ਉਹਨਾਂ ਨੂੰ ਉਹਨਾਂ ਦੇ ਚਾਰੇ ਵਾਸਤੇ ਪੈਸਾ ਬੰਨਿਆ ਸੀ 32-33 ਰੁਪਈਏ ਡੇਲੀ ਦੇ, ਉਹਨਾਂ ਵਾਸਤੇ ਇਹ ਪੈਸਾ ਇਹਨਾਂ ਨੇ ਸੈਸ ਇਕੱਠਾ ਤੇ ਕਰ ਲਿਆ ਤੇ ਉਹਦੇ 'ਚ ਪ੍ਰੋਵੀਜ਼ਨ ਸੀਗੀ ਨੋਟੀਫਿਕੇਸ਼ਨ ਜਿਹੜੀ ਸੀਗੀ ਇਹ ਪੈਸਾ ਇਹ ਕਾਓਸੈਸ ਜਿਹੜਾ ਵਾ ਇਹ ਗਊਆਂ ਤੋਂ ਬਗੈਰ ਹੋਰ ਕਿਤੇ ਡਾਇਵਰਟ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਸੀਂ ਕਿਸੇ ਸੰਵਿਧਾਨ ਦੇ ਤਹਿਤ ਕੰਮ ਕਰਦੇ ਹਾਂ। ਜੋ ਸਰਕਾਰ ਦੀ ਨੋਟੀਫਿਕੇਸ਼ਨ ਹੁੰਦੀ ਆ ਉਹਦਾ ਜਿਹੜਾ ਵਾ ਲੋਕੀ
ਦੁਰਵਰਤੋਂ ਇਹਨਾਂ ਨੇ ਹਮੇਸ਼ਾ ਕੀਤੀ ਆ। ਕਾਰਪੋਰੇਸ਼ਨਾਂ ਮਿਊਨਿਸਪਲ ਕਮੇਟੀਆਂ ਨੇ ਕਰੋੜਾਂ ਰੁਪਏ ਪਏ ਆ, ਤਨਖਾਹਾਂ ਯੂਜ਼ ਕਰ ਲੈਂਦੇ ਆ, ਬਕਾਇਆ ਯੂਜ਼ ਕਰ ਲੈਂਦੇ ਆ, ਹੋਰ ਕਿਸੇ ਕੰਮ ਯੂਜ਼ ਕਰ ਲੈਂਦੇ ਆ, ਜਿਸ ਮਕਸਦ ਵਾਸਤੇ ਲਾਇਆ ਸੀ ਉਹਦੇ ਨਹੀਂ ਦਿੰਦੇ। ਨੰਬਰ ਇੱਕ ਤੇ ਆ, ਪਰਮਾਤਮਾ ਕਿਰਪਾ ਕਰੇ ਲੋਕਾਂ ਦਾ ਪੂਰਾ ਮਨ ਬਣਿਆ ਐਰਕੀ ਮੈਨੂੰ ਪਾਰਲੀਮੈਂਟ 'ਚ ਭੇਜਣ, ਮੈਨੂੰ ਸੰਵਿਧਾਨਕ ਤਰੀਕੇ ਨਾਲ 20 ਲੱਖ ਵੋਟਰ ਦਾ ਨੁਮਾਇੰਦਾ ਬਣਨਾ। ਮੈਂ ਨੁਮਾਇੰਦਾ ਤੇ ਸਰਪੰਚ ਨਹੀਂ ਮਾਣ ਹੁੰਦਾ ਜਿਹੜਾ 1000 ਵੋਟ ਦਾ ਬਣਦਾ, ਕੌਂਸਲਰ ਜਿਹੜਾ 5-7 ਹਜ਼ਾਰ ਵੋਟ ਦਾ ਬਣਦਾ ਉਹ ਨਹੀਂ ਮਾਣ, 2 ਲੱਖ ਵੋਟ ਦਾ ਹੁੰਦਾ ਐਮ ਐਲ ਏ। ਜਦੋਂ ਐਮ ਐਲ ਏ ਸੀ ਵਿਧਾਨ ਸਭਾ 'ਚ ਖੜਾ ਹੁੰਦਾ ਸੀ, ਇਹਦੀ ਜ਼ਰੂਰਤ ਨਹੀਂ ਸੀ ਅੱਗੇ ਫਰੰਟ ਦੇ ਉੱਤੇ ਮੇਰੇ ਕੰਮ ਨੂੰ ਰੂਲਦੇ, ਕਿਉਂਕਿ ਮੈਂ ਹਮੇਸ਼ਾ ਹੀ ਪਬਲਿਕ ਇੰਟਰਸਟ ਦਾ ਕੰਮ ਲੈ ਕੇ ਗਿਆ, ਲੋਕਾਂ ਦੀ ਪੀੜਾ ਲੈ ਕੇ ਗਿਆ ਤੇ ਕਰਾ ਕੇ ਆਉਂਦਾ, ਇੰਸ਼ੋਰੈਂਸ ਲੈ ਕੇ ਬਹਿੰਦਾ ਹੈ। ਮੇਰੀ ਗੱਲ ਦਾ ਜਵਾਬ ਨਹੀਂ ਹੁੰਦਾ, ਜਵਾਬ ਤਾਂ ਦੇਣ ਜੇ ਕੋਈ ਪਰਸਨਲ ਏਜੰਡਾ ਹੋਵੇ ਜਾਂ ਲੋਕਾਂ ਦੀ ਪਬਲਿਕ ਇੰਟਰਸਟ ਦੀ ਗੱਲ ਨਾ ਹੋਵੇ। ਮੈਂ ਹਮੇਸ਼ਾ ਪਬਲਿਕ ਇੰਟਰਸਟ ਦੀ ਗੱਲ ਕੀਤੀ, ਤੇ ਜੇ ਪਾਰਲੀਮੈਂਟ ਭੇਜਦੇ ਆ ਤੇ ਅੰਮ੍ਰਿਤਸਰ ਵੇਖੂਗਾ ਕਿ ਪਹਿਲੀ ਵਾਰੀ ਪਾਰਲੀਮੈਂਟ ਦੇ ਵਿੱਚੋਂ ਜਦੋਂ ਖੜਾ ਹੋਊਗਾ ਤੇ ਕੰਮ ਸਿਰੇ ਲਾ ਕੇ ਤੇ ਫੇਰ ਬਹੂੰਗਾ, ਕਿਉਂਕਿ ਲੋਕੀ ਨੁਮਾਇੰਦਾ ਚੁਣਦੇ ਆ ਸੰਵਿਧਾਨ ਦੇ ਤਰੀਕੇ ਨਾਲ ਵੋਟ ਪਾ ਕੇ। ਆਪਣੇ 20 ਲੱਖ ਵੋਟਰ ਨੇ ਆਪਣੀ ਸ਼ਕਤੀ ਆਪਣੀ ਤਾਕਤ ਇੱਕ ਨੁਮਾਇੰਦੇ ਨੂੰ ਦੇਣੀ ਹੁੰਦੀ ਆ। ਉੱਥੇ ਇਹ ਨਹੀਂ ਹੁੰਦਾ ਵੀ ਐਮ ਐਲ ਜੋਸ਼ੀ ਉੱਠ ਕੇ ਖੜਾ ਆ, ਉੱਥੇ 20 ਲੱਖ ਵੋਟਾਂ ਦਾ ਨੁਮਾਇੰਦਾ ਖੜਾ ਹੁੰਦਾ ਐਡੀ ਵੱਡੀ ਪਾਵਰ ਲੈ ਕੇ, ਤੇ ਉਹਨਾਂ ਲੋਕਾਂ ਵਾਸਤੇ ਜੋ ਉਹਨਾਂ ਦੀਆਂ ਮੁਸ਼ਕਲਾਂ, ਜੋ ਉਹਨਾਂ ਦੀਆਂ ਪ੍ਰੋਬਲਮ, ਜੋ ਉਹਨਾਂ ਦੇ ਇੰਟਰਸਟ ਦੇ ਕੰਮ ਹੈ ਉਹ ਕਰਨਾ ਪੀ ਐਮ ਹੋਵੇ ਮਿਨਿਸਟਰ ਹੋਵੇ ਉਹਦਾ ਕੰਮ ਹੈ। ਇਸ ਕਰਕੇ ਪਹਿਲੀ ਗੱਲ ਇਹ, ਦੂਜਾ ਨੁਮਾਇੰਦਾ ਜਿਹੜਾ ਵਾ ਆਪਣੇ ਸ਼ਹਿਰ ਆਪਣੇ ਲੋਕਾਂ ਦਾ ਜਵਾਬ ਦੇਣ ਦਾ। ਇਹਨਾਂ ਕੋਲ ਕਾਓਸੈਸ ਜਿਹੜਾ ਇਹਨਾਂ ਨੇ ਲਾਇਆ, ਜੋ ਇਹਨਾਂ ਨੇ ਡਿਮਾਂਡ ਡਾਕਟਰ ਹੁਣ ਕੀਤੀ ਆ, ਹਾਂ ਇੱਧਰ ਖੜੇ ਆ, ਇਹ ਅੰਕੁਸ਼ ਸੀ, ਇਹ ਇਹਨਾਂ ਦੀ ਪੂਰੀ ਐਨ ਜੀ ਓ ਰਾਤ ਦਿਨ ਅੱਧੀ ਅੱਧੀ ਰਾਤ ਕਈ ਵਾਰ ਮੈਂ ਵੇਖਿਆ ਲਾਈ ਹੁੰਦੇ ਆ, ਜਦੋਂ ਕਿਤੇ ਕੋਈ ਮੁਸ਼ਕਲ ਤੇ ਬੰਦੇ ਨੂੰ ਨੀ ਕੋਈ ਪੁੱਛਦਾ, ਇਹ ਜਾਨਵਰ ਦੇ ਕਿਸੇ ਪੀੜਾ ਦੇ ਉੱਤੇ ਇਕੱਠੇ ਹੋ ਜਾਂਦੇ ਆ। ਇਹਨਾਂ ਦੀ ਭਾਵਨਾ ਇਹਨਾਂ ਨੂੰ ਸਮਝ ਨਹੀਂ ਲੱਗਦੀ ਬਿਊਰੋਕ੍ਰੇਟਸ ਨੂੰ, ਉਹ ਇਹਨਾਂ ਨੂੰ ਥੋੜਾ ਜਿਹਾ ਨਾ ਥੋੜਾ ਖਿਚਾਈ ਦੀ ਲੋੜ ਹੁੰਦੀ ਆ, ਤੇ ਉਹ ਕਰਾਂਗੇ, ਕਿਉਂਕਿ ਸੰਵਿਧਾਨ ਦੇ ਵਿੱਚ ਜੋ ਪ੍ਰੋਵੀਜ਼ਨ ਬਣੀਆਂ ਉਹ ਤੋਂ ਬਾਹਰ ਇਹ ਜਾ ਨਹੀਂ ਸਕਦੇ। ਤੇ ਉਹਦੇ 'ਚ ਮੈਂ ਮਿਨਿਸਟਰ ਹੁੰਦਿਆਂ ਨੋਟੀਫਿਕੇਸ਼ਨ ਕੀਤੀ ਆ, ਇਹ ਕਿਤੇ ਪੈਸਾ ਡਿਵਰਟ ਨਹੀਂ ਕਰ ਸਕਦੇ, ਉਹ ਪੈਸਾ ਕਾਓਸ ਹੈ ਜਿਹੜਾ ਕਾਓ ਵੈਲਫੇਅਰ ਤੇ ਲੱਗੂਗਾ, ਇਹਨਾਂ ਨੂੰ ਮੈਂ ਵਿਸ਼ਵਾਸ ਦਵਾਂ। ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਚੇਅਰਮੈਨ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਐਸੋਸੀਏਸ਼ਨ ਤੋਂ। ਜੀ ਅੱਜ ਦੇ ਪ੍ਰੋਗਰਾਮ ਅੱਜ ਅਸੀਂ ਅੰਕੁਸ਼ ਜੀ ਜਿਹੜੇ ਸਾਡੇ ਯੂਥ ਪ੍ਰੈਜੀਡੈਂਟ ਨੇ ਐਸੀ ਵਿੰਗ ਦੇ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਤੋਂ, ਉਹਨਾਂ ਦੀ ਅਗਵਾਈ ਦੇ ਵਿੱਚ ਹਰ ਸਾਲ ਅਸੀਂ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਜਯੰਤੀ 'ਤੇ ਫ੍ਰੀ ਮੈਡੀਕਲ ਕੈਂਪ ਲਗਾਉਂਦੇ ਹਾਂ। ਡਾਕਟਰ ਚੇਤਨ ਸ਼ਰਮਾ ਜੀ ਜਿਹੜੇ ਨੋਵਾ ਮੈਡੀਸਿਟੀ ਹੋਸਪਿਟਲ ਤੋਂ ਨੇ, ਉਹਨਾਂ ਦੀ ਪੂਰੀ ਟੀਮ ਜਿਹੜਾ ਸਾਡਾ ਸਹਿਯੋਗ ਕਰਦੀ ਹੈ, ਫ੍ਰੀ ਅਸੀਂ ਇੱਥੇ ਰਿਕੁਐਸਟ ਕਰ ਰਹੇ ਹਾਂ, ਫ੍ਰੀ ਮੈਡੀਸਨ ਦੇ ਰਹੇ ਹਾਂ, ਅਤੇ ਕੰਟੀਨਿਊਸਲੀ ਕਾਫੀ ਸਾਲਾਂ ਤੋਂ ਅਸੀਂ ਜਿਹੜਾ ਵਾ ਕੰਮ ਕਰ ਰਹੇ ਹਾਂ, ਅਤੇ ਲੋਕਾਂ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਜ਼ਰੂਰਤਮੰਦ ਲੋਕ ਨੇ ਇਸ ਚੀਜ਼ ਦਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਫਾਇਦਾ ਚੁੱਕ ਸਕਣ। ਅੱਜ ਜਿਹੜੇ ਕਾਫੀ ਹਸਤੀਆਂ ਜਿਹੜੀਆਂ ਨੇ ਇੱਥੇ ਮੌਜੂਦ ਰਹੀਆਂ, ਆਪਣਾ ਐਸ ਪੀ ਸਾਹਿਬ ਜਸਕਰਨ ਸਰ ਆਏ ਸੀਗੇ, ਉਹਨਾਂ ਦੇ ਨਾਲ ਨਾਲ ਅਨਿਲ ਜੋਸ਼ੀ ਜੀ, ਰਜੀਵ ਭਗਤ ਜੀ, ਹੋਰ ਵੀ ਜਿਹੜੀ ਹਸਤੀਆਂ ਨੇ ਅੰਮ੍ਰਿਤਸਰ ਸ਼ਹਿਰ ਦੀਆਂ, ਬਾਕੀ ਸਾਡੇ ਨਾਲ ਰਾਹੁਲ ਜੀ ਖਲੋਤੇ ਨੇ, ਆਪਣਾ ਯੂਥ ਕਾਂਗਰਸ ਤੋਂ ਯੂਥ ਲੀਡਰ ਨੇ, ਬਹੁਤ ਹੀ ਸਮਾਜ ਸੇਵਾ ਦਾ ਕੰਮ ਕਰਦੇ ਨੇ, ਬਹੁਤ ਸਾਰੇ ਜਿਹੜੇ ਲੋਕ ਇੱਥੇ ਆ ਰਹੇ ਨੇ, ਮੈਂ ਸਭ ਦਾ ਥੈਂਕਸ ਕਰਦਾ ਜਿਹਨਾਂ ਨੇ ਐਪਰੀਸ਼ੀਏਟ ਕੀਤਾ ਸਾਡੇ ਕੰਮ। ਦੇਖੋ ਗੋਡ ਆਫ ਰਾਈਟ ਨੇ ਬਾਬਾ ਸਾਹਿਬ ਜੀ, ਅਤੇ ਮੈਂ ਕਹਾਂਗਾ ਵੀ ਸਾਰੇ ਲੋਕਾਂ ਨੂੰ ਜਿਹੜਾ ਵਾ
ਉਹਨਾਂ ਨੇ ਇੱਕ ਮੈਸੇਜ ਦਿੱਤਾ ਕਿ ਜਿਹੜੀ ਪੜ੍ਹਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਅਤੇ ਨੌਜਵਾਨ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਵੀ ਜਿਹੜਾ ਨਸ਼ੇ ਪੱਤਿਆਂ ਤੋਂ ਦੂਰ ਹੈ ਅਤੇ ਆਪਣੀ ਐਜੂਕੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਵਾ। ਬਾਕੀ ਮੈਂ ਪੇਰੈਂਟਸ ਨੂੰ ਵੀ ਇਸ ਚੀਜ਼ ਦਾ ਇੱਕ ਮੈਸੇਜ ਦੇਣਾ ਚਾਹਾਂਗਾ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਸਟੱਡੀ ਵੱਲ ਲਗਾਉਣਾ ਚਾਹੀਦਾ, ਨਾ ਕਿ ਕੁਛ ਲੋਕ ਦੇਖਦੇ ਹਾਂ ਅਸੀਂ ਕਿਉਂਕਿ ਉੱਥੇ ਜਿਹੜੇ ਗਰੀਬ ਲੋਕ ਨੇ ਉਹ ਐਜੂਕੇਸ਼ਨ ਦੀ ਬਜਾਏ ਹਾਲੇ ਵੀ ਕੁਛ ਬੱਚਿਆਂ ਨੂੰ ਜਿਹੜਾ ਵਾ ਲੇਬਰ ਵੱਲ ਲੈ ਕੇ ਜਾ ਰਹੇ ਨੇ। ਅਤੇ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹਾਂਗਾ ਕਿ ਸਟੱਡੀ ਸਭ ਤੋਂ ਇੰਪੋਰਟੈਂਟ ਹੈ ਅਤੇ ਆਉਣ ਵਾਲੀ ਜ਼ਿੰਦਗੀ ਜਿਹੜਾ ਫਿਊਚਰ ਹੈ ਬ੍ਰਾਈਟ ਹੋ ਸਕਦਾ। ਭਾਜਪਾ ਨੇਤਾ ਔਰ ਪੂਰਵ ਪਾਰਸ਼ਦ ਕਿਰਪਾਲ ਸਿੰਘ ਬੂਟੀ ਆਪਣੀ ਸੰਸਾਰਿਕ ਯਾਤਰਾ ਪੂਰਨ ਕਰ ਗੁਰੂ ਚਰਨੋਂ ਮੇਂ ਜਾ ਵਿਰਾਜੇ ਹੈ। ਉਨਕੀ ਆਤਮਿਕ ਸ਼ਾਂਤੀ ਹੇਤੂ ਅੰਤਿਮ ਅਰਦਾਸ ਗੁਰੂ ਦੁਆਰਾ ਗੁਰੂ ਨਾਨਕ ਦੁਆਰ ਬਸੀ ਬਾਬਾ ਖੇਤ ਜਲੰਧਰ ਮੇਂ ਸੰਪੰਨ ਹੋਈ। ਇਸ ਮੌਕੇ ਪਰ ਰਾਗੀ ਸਿੰਘੋ ਦੁਆਰਾ ਬੈਰਾਗ ਮੇਂ ਕੀਰਤਨ ਕਰ ਸਵਰਗੀ ਕਿਰਪਾਲ ਸਿੰਘ ਬੂਟੀ ਕੀ ਆਤਮਿਕ ਸ਼ਾਂਤੀ ਕੇ ਲਈ ਅਰਦਾਸ ਕੀ ਗਈ। ਇਸ ਮੌਕੇ ਪਰ ਪੂਰਵ ਸੰਸਦ ਸੁਸ਼ੀਲ ਕੁਮਾਰ ਰਿੰਕੂ, ਪੂਰਵ ਵਿਧਾਇਕ ਸ਼ੀਤਲ ਅੰਗੁਰਾਲ, ਪੂਰਵ CPS ਕੇ ਡੀ ਭੰਡਾਰੀ, ਭਾਜਪਾ ਜ਼ਿਲ੍ਹਾ ਅਧਿਅਕਸ਼ ਸੁਸ਼ੀਲ ਸ਼ਰਮਾ, ਵਿਧਾਇਕ ਰਮਨ ਅਰੋੜਾ, ਰਾਜੂ ਮਦਾਨ, ਮੋਹਿੰਦਰ ਭਗਤ, ਹਰਮਿੰਦਰ ਸਿੰਘ ਲਾਡਾ, ਸੁਭਾਸ਼ ਸੂਦ, ਦਵਿੰਦਰ ਅਰੋੜਾ ਵ ਪਰਿਵਾਰਿਕ ਸਦੱਸਿਓ ਮੇਂ ਅਮਿਤ ਸੰਘਾ, ਚਰਨਜੀਤ ਕੌਰ ਸੰਘਾ, ਅਜੇ ਪਾਲ ਸਿੰਘ ਸੰਘਾ ਸਹਿਤ ਰਾਜਨੀਤਿਕ, ਸਮਾਜਿਕ ਵ ਧਾਰਮਿਕ ਵਰਗ ਸੇ ਜੁੜੇ ਲੋਕੋ ਨੇ ਪਹੁੰਚ ਕਰ ਸਵਰਗੀ ਕਿਰਪਾਲ ਸਿੰਘ ਬੂਟੀ ਕੋ ਭਾਵ ਭਿੰਨੀ ਸ਼ਰਧਾਂਜਲੀ ਭੇਂਟ ਕੀ। ਸ਼ਿਮਲਾ ਰਾਣੀ ਆਪਣੀ ਸੰਸਾਰਿਕ ਯਾਤਰਾ ਪੂਰਨ ਕਰ ਪ੍ਰਭੂ ਚਰਨੋਂ ਮੇਂ ਵਿਲੀਨ ਹੋ ਗਈ ਹੈ। ਉਨਕੀ ਆਤਮਿਕ ਸ਼ਾਂਤੀ ਹੇਤੂ ਰਸਮ ਕਿਰਿਆ ਸ਼੍ਰੀ ਗੀਤਾ ਮੰਦਿਰ ਮਾਡਲ ਟਾਊਨ ਮੇਂ ਸੰਪੰਨ ਹੋਈ। ਇਸ ਮੌਕੇ ਪਰ ਭਾਜਪਾ ਕੇ ਪੂਰਵ ਮੰਤਰੀ ਮਨੋਰੰਜਨ ਕਾਲੀਆ, ਪੂਰਵ ਵਿਧਾਇਕ ਰਾਜਿੰਦਰ ਬੇਰੀ, ਅਨਿਲ ਸੱਚਰ, ਕਮਲੇਸ਼ ਕੁਮਾਰ, ਬਹਿਨ ਰੇਖਾ ਡਲ, ਆਸ਼ੀਸ਼ ਚੋਪੜਾ, ਆਸ਼ੂ ਚੋਪੜਾ, ਪਾਰਸ਼ਦ ਬਲਰਾਜ ਠਾਕੁਰ ਵ ਪਰਿਵਾਰਿਕ ਸਦੱਸਿਓ ਮੇਂ ਵਿਨੋਦ ਅਰੋੜਾ, ਪੂਜਾ ਅਰੋੜਾ, ਰਾਜੇਸ਼ ਕੁਮਾਰ ਅਰੋੜਾ, ਰਜਨੀ ਬਾਲਾ, ਰਾਜੀਵ ਕੁਮਾਰ ਅਰੋੜਾ, ਜੂਲੀਆ ਅਰੋੜਾ, ਕਿਰਨ ਖੰਨਾ, ਦੀਪਕ ਖੰਨਾ, ਪੂਨਮ ਸਚਦੇਵਾ, ਰਾਜੀਵ ਸਚਦੇਵਾ ਸਹਿਤ ਰਾਜਨੀਤਿਕ, ਧਾਰਮਿਕ ਵ ਸਮਾਜਿਕ ਵਰਗ ਸੇ ਜੁੜੇ ਲੋਕੋ ਨੇ ਪਹੁੰਚ ਕਰ ਸਵਰਗੀ ਸ਼ਿਮਲਾ ਰਾਣੀ ਕੋ ਸ਼ਰਧਾਂ ਸੁਮਨ ਅਰਪਿਤ ਕੀਏ। ਅੱਜ ਸਾਰਾ ਪੀਰ ਮੋਤਲਾ ਮਜਾਦ, ਸਾਰੇ ਰਿਸ਼ਤੇਦਾਰ, ਸਾਰੇ ਸੱਖਾ ਸੰਬੰਧੀ, ਮਿੱਤਰ ਯਾਰ ਬੇਲੀ, ਨਾਨਕਾ ਦਾਦਕਾ ਤੱਕ ਉਹਨਾਂ ਦਾ ਪਰਿਵਾਰ ਬੈਠਾ ਹੈ। ਅੱਜ ਸਾਰੇ ਹੀ ਤੁਹਾਨੂੰ ਇੱਕ ਆਸ਼ੀਰਵਾਦ ਦੇਣ ਵਾਸਤੇ ਆਏ ਨੇ। ਜਿਸ ਵਕਤ ਵਿਨੋਦ ਦੀ ਮਾਂ ਦਾ ਸਵਰਗਵਾਸ ਹੋਇਆ ਨਾ, ਲੋਕਾਂ ਨੇ ਆ ਕੇ ਇੱਕੋ ਗੱਲ ਕਹੀ, ਵਿਨੋਦ ਬੜਾ ਮਾੜਾ ਹੋਇਆ, ਮਾਂ ਚੱਲ ਚੰਦ ਘੜੀਆਂ ਘਰ ਦੇ ਵਿੱਚ ਰੱਖਿਆ, ਮਾਂ ਨੂੰ ਚੰਦ ਘੜੀਆਂ ਰੱਖਿਆ। ਉਹ ਕਹਿੰਦੇ ਅਕਸ਼ਰ ਗੱਲ ਕੱਢੀ, ਜਿਸ ਵਕਤ ਕਹਿੰਦੇ ਪ੍ਰਾਣੀ ਨੂੰ ਸਰੀਰ ਛੱਡ ਕੇ ਜਾਂਦਾ ਹੈ ਤਾਂ ਪ੍ਰਾਣੀ ਲੋਕੀ ਕੀ ਕਹਿੰਦੇ, ਲੋਕੀ ਇਹੀ ਕਹਿੰਦੇ ਬੜਾ ਮਾੜਾ ਹੋਇਆ। ਦੂਜੇ ਪਾਸੇ ਵਿਨੋਦ ਜੀ ਕਹਿੰਦੇ ਹੈ ਕਿ ਪੁੱਤਰ ਇਹ ਦੱਸ ਕਿ ਮਾਂ ਨੂੰ ਲੈ ਕੇ ਕਿੰਨੇ ਵਜੇ ਜਾਣਾ ਹੈ। ਇਹ ਖਾਤੇ ਵਿੱਚ ਉਸ ਵਕਤ ਮਨ ਉੱਤਰ ਹੁੰਦਾ ਹੈ। ਕਵੀ ਕੀ ਕਹਿੰਦੇ ਹੈ, ਉਹ ਕਿਹੜਾ ਜਾਣ ਕੇ
ਵਿਰਾਜਮਾਨ ਪੂਜੇ ਪੰਡਿਤ ਜੀ ਅਰੋੜਾ ਪਰਿਵਾਰ ਵਾਸਤੇ ਦੁੱਖ ਦੀ ਘੜੀ ਲੈ ਕੇ ਮਨ ਦਾ ਸਾਇਆ ਜਿਹੜਾ ਹੈ ਉਦੋਂ ਸਿਰ ਤੋਂ ਉੱਠਦਾ ਹੈ, ਉਦੋਂ ਮਾਂ ਦੀ ਕੀਮਤ ਪਤਾ ਲੱਗਦੀ ਹੈ। ਕਿਉਂਕਿ ਮਾਂ ਨੇ ਆਪਣੇ ਬੱਚਿਆਂ ਨੂੰ, ਚਾਹੇ ਬੱਚੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਉਸ ਬੱਚਿਆਂ ਨੂੰ ਉਸਦਾ ਆਸ਼ੀਰਵਾਦ ਹਮੇਸ਼ਾ ਰਹਿੰਦਾ ਹੈ। ਬੱਚੇ ਜਿਹੜੇ ਹੈ ਮਾਂ ਦੇ ਆਸ਼ੀਰਵਾਦ ਦਾ, ਉਸ ਛਾਂ ਦਾ ਆਨੰਦ ਮਾਣਦੇ ਹੈ। ਸਾਰੇ ਅਸੀਂ ਮਾਤਾ ਸ਼੍ਰੀਮਤੀ ਸ਼ਿਮਲਾ ਰਾਣੀ ਜੀ ਦੇ ਅੰਤਿਮ ਸ਼ੋਕ ਸਭਾ ਦੇ ਵਿੱਚ ਇਕੱਠੇ ਹੋਏ ਹਾਂ। ਜ਼ਿੰਦਗੀ ਦੇ ਵਿੱਚ ਮਾਂ ਦਾ ਪਿਆਰ ਇੱਕ ਟੁੱਟ ਪਿਆਰ ਹੁੰਦਾ। ਉਹ ਮਾਂ ਜਿਹਨੇ ਸਾਨੂੰ ਜਨਮ ਦਿੱਤਾ, ਬਚਪਨ ਦੇ ਵਿੱਚ ਬੜੇ ਲਾਡਾ ਚਾਵਾਂ ਪਿਆਰਾਂ ਦੇ ਨਾਲ ਆਪਣੀ ਗੋਦ ਦੇ ਵਿੱਚ ਪਾ ਕੇ ਪੜ੍ਹਾਇਆ ਲਿਖਾਇਆ, ਜਵਾਨੀ ਤੱਕ ਲੈ ਕੇ ਆਉਂਦਾ। ਜਦੋਂ ਮਾਂ ਦਾ ਸਾਇਆ ਇੱਥੇ ਚਲੇ ਜਾਂਦਾ ਤਾਂ ਇਸ ਤੋਂ ਦੁੱਖ ਦਾ ਘਟਨਾ ਜ਼ਿੰਦਗੀ ਦੇ ਵਿੱਚ ਕੋਈ ਹੋਰ ਨਹੀਂ ਹੁੰਦੀ। ਲੇਕਿਨ ਪਰਮਾਤਮਾ ਦਾ ਭਾਣਾ ਤੇਰਾ ਭਾਣਾ ਮਿੱਠਾ ਲੱਗਦਾ। और अब अंत में हलचल की गतिविधियों पर एक नज़र फिर से। जालंधर कमिश्नरेट पुलिस ने जग्गू भगवानपुरिया गैंग के तीन खतरनाक गैंगस्टरों को किया गिरफ्तार। तीन पिस्तौल और छह जिंदा कारतूस किए बरामद। अमृतसर देहात पुलिस की ओर से नशे के एक बड़े नेटवर्क का पर्दाफाश करते हुए तीन कथित नौजवानों को किया गया काबू। एक किलो हेरोइन, एक कंप्यूटर कंडा और एक कार की बरामद। बरनाला के गांव रामगढ़ में एक युवक ने आरती से परेशान होकर की आत्महत्या। आरोपी आरती 22 लाख रुपयों की कर रहा था मांग। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।